रहाव वाली पंक्तियां तो विचार आरंभ होवेगी। अज दे दिन श्री गुरु तेग बहादुर जी महाराज बाबा बकाला साहिब विखे गुरता गद्दी ते विराजमान होए सन और अठवें पातशाह श्री गुरु हरकृष्ण साहिब जी महाराज दिल्ली विखे ज्योति जोत समा गए सन। वो दो गुरपुरब गुरु पंथ अज अमृत वेले तो मना रहा है। गुरु चरणा विच हाजरियां भर के ये समझण दा जतन करनगे सारे पंथ दे लोग, सारे संसार दे लोग के नाम दी वडियाई किन्नी क्या, नाम किन्ना महान है। जिन्हां दा कोई नाम नहीं सी लैंदा, समा आया तो उस संसार दे सरताज बन के तख्त ते विराजमान हो गए, ते जिन्हां दे पल्ले नाम नहीं सी ओ बड़कां दे बड़ियां मारदे सी, पर समा आया ते लोकां ने उन्हां नूं पुछिया ही नहीं। सारी वड्याई नाम दी है। जिवें महाराज कहिंदे ने, सब वड्याइयां नाम विच, जे नाम चित लाईऐ सारे सुख नाम विच ने। आओ नाल नाल दोनों पुरबां दी विचार, अज दे गुर शब्द दी विचार, इन्हां अमृत बचनां दी विचार करन ते सुनन वास्ते गुरु की असीस प्राप्त करिए। सब आखो जी सतनाम श्री वाहिगुरु साहिब जी, फिर आखो सतनाम श्री वाहिगुरु साहिब जी। सतनाम श्री वाहिगुरु साहिब जियो, गुरु सेवा ते हर नाम तन पवै, अंतर प्रगासी हर नाम ते आवै। तन श्री गुरु अमरदास जी महाराज अज दे शब्द दा जो केंद्री भाव है रहाओ वाली पंक्ति विच सारे संसार नूं महाराज समझा रहे ने कि नाम जपण वाला बंदा जिहड़ा उहदे अंदर प्रकाश हो जांदा है वाहिगुरु करते पुरख दी जोत दा। बार बार ये गल आवेगी भी जोत सारिआं दे अंदर आ, फिर नाल नाल ये गल आवेगी भी नाम जपण वालिआं दे अंदर उस जोत दा प्रकाश हो जांदा। इहदा मतलब जोत सारिआं दे अंदर है। जिन्ना चिर कोई गुरु दे शब्द दी कमाई नहीं करदा उस जोत दे उत्ते साडे गुनाहां दा पड़दा पिया रहिंदा, उह ढक्की रहिंदी है, उहदा चानण नहीं। ते जे चानण नहीं ते मारे कहिंदे ने अंधकार सुख कबहू ना होई है, राजा प्रजा दो मिल रोई है। मारे कहिंदे ने हनेरे विच सुख किसे नूं भी नहीं मिलदा, भावें होवे राजा ते भावें होवे प्रजा, नेरे विच ठेडे सारिआं नूं खाणे पैंदे। जिन्ना चिर कोई पूरे गुरु नूं खुश नहीं कर लैंदा, पूरे गुरु की सेवा भगती नहीं करदा, अंदर जोत भावें हुंदी आ पर जोत प्रकाशमान नहीं हुंदी, वो चानण नहीं करदी ते हनेरा, हनेरे दा भाव अग्ञानता, अग्ञानता तो भाव के जिधर किसे ने आख्या उधर ही उठ के तुर पे, जिधर किसे ने आख्या उहदी पूजा करन लग पे, कोई नहीं जी ये भी रब दे ही आ, ये भी रब दे ही आ, क्योंकि मिशन ही कोई नहीं, निशाना ही कोई नहीं। जिन्हां ते गुरु साहब जी कृपा करते ने मारे कहिंदे उन्हां दे अंदर फिर जोत प्रकाश हो जाती है। तो जोत प्रकाश का तरीका की है, मारे कहिंदे ने गुर सेवा ते हर नाम धन पावै। जेड़ा कोई मनुख पूरे गुरु की दसी हुई सेवा करेगा, गुरु की सेवा विचो उन्हूं नाम की दात प्राप्त हो जाएगी, उहदे अंदर नाम चल जाएगा। नाम चलण का भाव, कल मैं एक स्थान ते दर्शन करन गया, उत्थे एक गुरु का सिख सी, अचानक मैनू बचन चेते आ गया, वो सिख सी ते उहनू मैं दूरों जो तो फतेह बुलाई, उहने मेरी आवाज़ तो मैनू पछाण लिया, पर उदा वो लागे गए तो फिर उहने मैनू दस्या, उहने मैनू आख्या भी पुत्रा हुण अखां चों भी नहीं देखदा ते कन्नां विचों भी नहीं सुणदा, ये उम्र दे तकाजे दे करके। बड़ा इलाज भी अपने वालों करा के वेख्या, पर हुण हुक्म आ महाराज दा, इलाज उत्थे की करूगा जदों उम्र वडेरी हो गई। वाहिगुरु वो कहिंदा भी अखां विचों भी नहीं देखदा ते कन्नां विचों भी सुणदा नहीं, पर हुण गल इदा वा भी गुरु साहब की ऐसी कृपा वा भी नाम चलदा वा अपने आप।
ਤੇ ਉਸ ਨਾਮ ਦੇ ਸਦਕਾ ਮੈਨੂੰ ਇੰਜ ਲੱਗਦਾ ਵੀ ਮੈਂ ਜਿਵੇਂ ਹਰ ਵੇਲੇ ਗੁਰੂ ਕੀ ਗੋਦ ਵਿੱਚ ਬੈਠਾ ਹੋਇਆ ਤੇ ਆਨੰਦ ਬੜਾ ਵਾ ਭਾਵੇਂ ਅੱਖਾਂ 'ਚੋਂ ਦੇਖਦਾ ਤੇ ਭਾਵੇਂ ਨਹੀਂ ਦੇਖਦਾ ਭਾਵੇਂ ਕੰਨਾਂ 'ਚੋਂ ਸੁਣਦਾ ਤੇ ਭਾਵੇਂ ਨਹੀਂ ਸੁਣਦਾ ਮੈਂ ਕਦੀ ਬਹੁਤੇ ਬੰਦਿਆਂ ਦੇ ਵਿੱਚ ਹੁਣ ਜਾ ਕੇ ਬਹਿੰਦਾ ਨਹੀਂ ਕਿਉਂਕਿ ਐਵੇਂ ਕੰਨ ਕਰ ਕਰਕੇ ਗਾਂਹ ਅੱਖਾਂ ਵੀ ਕੀ ਆਖਿਆ ਜੀ ਕੀ ਆਖਿਆ ਜੀ ਇਹਨਾਂ ਨਾਲੋਂ ਚੰਗਾ ਵਾ ਵੀ ਜਿਹੜਾ ਮੇਰੇ ਅੰਦਰ ਨਾਮ ਚੱਲ ਰਿਹਾ ਨਾ ਉਹ ਭਾਵੇਂ ਕੰਨ ਬੋਲੇ ਵੀ ਹੋ ਗਏ ਆ ਉਹ ਨਾਮ ਤਾਂ ਵੀ ਅੰਦਰ ਸੁਣਦਾ ਹੈ ਸਾਹਿਬ ਗਰੀਬਨ ਵਾਸ ਜੀ ਕਹਿੰਦੇ ਨੇ ਜਦੋਂ ਕੋਈ ਗੁਰੂ ਕੀ ਦੱਸੀ ਹੋਈ ਕਾਰ ਕਮਾਵੇਗਾ ਉਹਨੇ ਤੇ ਅੱਖੀਂ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ ਜੀਭੇ ਬਾਝੋਂ ਬੋਲਣਾ ਵਿਣ ਹੱਥਾਂ ਕਰਨਾ ਪੈਰਾਂ ਬਾਝੋਂ ਚੱਲਣਾ ਮਹਾਰੇ ਕਹਿੰਦੇ ਨੇ ਉਹ ਸੁਰਤੀ ਇੱਦਾਂ ਦੀ ਆ ਉਹ ਪੈਂਡਾ ਹੈ ਸੁਰਤ ਦਾ ਉੱਥੇ ਅੱਖਾਂ ਦਾ ਵੀ ਕੋਈ ਕੰਮ ਨਹੀਂ ਉੱਥੇ ਕੰਨਾਂ ਦਾ ਵੀ ਕੋਈ ਕੰਮ ਨਹੀਂ ਅਤੇ ਉੱਥੇ ਜ਼ਬਾਨ ਹੱਥਾਂ ਪੈਰਾਂ ਦਾ ਤਾਂ ਬਿਲਕੁਲ ਹੀ ਕੋਈ ਕੰਮ ਹੀ ਨਹੀਂ ਹੈਗਾ ਉਹ ਤਾਂ ਅੰਦਰ ਦਾ ਪੈਂਡਾ ਹੈ ਔਰ ਉਹ ਅੰਦਰ ਦਾ ਪੈਂਡਾ ਹਰ ਬਜ਼ੁਰਗ ਨਹੀਂ ਤੁਰ ਸਕਦਾ ਵੀ ਜਿਨ੍ਹਾਂ ਬੰਦਿਆਂ ਨੇ ਜਵਾਨੀ ਨੰਘਾ ਦਿੱਤੀ ਆ ਫਿਰ ਤੁਰ ਕੇ ਸਾਰੀ ਜ਼ਿੰਦਗੀ ਹੋਰ ਹੋਰ ਚਸਕਿਆਂ ਦੇ ਵਿੱਚ ਲੱਗੇ ਰਹੇ ਨੇ ਅਤੇ ਬੁੱਢੇ ਵੇਲੇ ਜੇ ਕੋਈ ਆਖੇ ਵੀ ਚੰਗਾ ਵੀ ਹੁਣ ਮੈਂ ਕਰਨ ਜੋਗਾ ਅਤੇ ਕੱਖ ਨਹੀਂ ਤਾਂ ਸੁਰਤ ਉਸ ਵੇਲੇ ਸੁਰਤ ਨਹੀਂ ਟਿਕਣੀ ਉਸ ਸੁਰਤ ਨੂੰ ਗੁਰੂ ਨਾਨਕ ਦੇਵ ਜੀ ਨੇ ਆਖਿਆ ਮਨਮੁੱਖ ਬਾਲਕ ਬਿਰਧ ਸਮਾਨ ਹੈ ਉਹ ਜਿਸ ਬੰਦੇ ਨੇ ਪਹਿਲੀ ਜ਼ਿੰਦਗੀ ਵਿੱਚ ਗੁਰੂ ਕੀ ਕਾਰ ਨਹੀਂ ਕਮਾਈ ਮਾਰੇ ਕਹਿੰਦੇ ਨੇ ਉਹ ਬੱਚੇ ਵਰਗਾ ਉਹਦਾ ਮਨ ਹੋਏਗਾ ਉਹਦਾ ਮਨ ਬੁੱਢੇ ਵਰਗਾ ਹੋਏਗਾ ਬੱਚੇ ਅਤੇ ਬੁੱਢੇ ਦਾ ਮਨ ਇੱਕੋ ਜਿਹਾ ਹੁੰਦਾ ਨਾ ਬੱਚੇ ਦਾ ਮਨ ਟੇਕਦਾ ਅਤੇ ਨਾ ਮਨਮੁੱਖ ਬੁੱਢੇ ਦਾ ਮਨ ਟੇਕਦਾ ਘੜੀ 'ਚੋਂ ਦੀ ਕੁਝ ਖਾਣਾ ਵਾ ਅਤੇ ਘੜੀ 'ਚੋਂ ਦੀ ਨਹੀਂ ਖਾਣਾ ਘੜੀ 'ਚੋਂ ਦੀ ਲੰਮੇ ਪੈਣਾ ਵਾ ਅਤੇ ਘੜੀ 'ਚੋਂ ਦੀ ਥੱਕ ਵੀ ਗਏ ਹਾਂ ਹੁਣ ਮੇਰੇ ਕੋਲ ਲੰਮੇ ਪਿਆ ਵੀ ਨਹੀਂ ਜਾਂਦਾ ਘੜੀ 'ਚੋਂ ਦੀ ਮੰਜੀ ਮੇਰੀ ਧੁੱਪੇ ਕਰ ਦਿਉ ਅਤੇ ਘੜੀ 'ਚੋਂ ਦੀ ਮੰਜੀ ਮੇਰੀ ਛਾਵੇਂ ਕਰ ਦਿਓ ਮਹਾਰੇ ਕਹਿੰਦੇ ਨੇ ਟੁੱਟਿਆ ਹੋਏ ਬੰਦੇ ਦੀ ਸੁਰਤ ਏਡੀ ਚੰਚਲ ਹੋ ਜਾਂਦੀ ਆ ਜਿੱਦਾਂ ਛੋਟਾ ਜਿਹਾ ਬੱਚਾ ਜਾਂ ਮੰਜੀ 'ਤੇ ਪਿਆ ਹੋਇਆ ਬਜ਼ੁਰਗ ਅਤੇ ਗਰੀਬਨ ਵਾਸ ਜੀ ਕਹਿੰਦੇ ਨੇ ਜਿੰਨਾ ਕੀਤੀ ਗੁਰੂ ਕੀ ਸੇਵਾ ਅੱਜ ਦੇ ਜਿਹੜੇ ਪੁਰਬ ਨੇ ਆਓ ਉਹਨਾਂ ਦਾ ਦਰਸ਼ਨ ਕਰੀਏ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਸ੍ਰੀ ਤੇਗ ਬਹਾਦਰ ਜੀ ਜਦੋਂ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਪੋਤੇ ਨੂੰ ਗੁਰਿਆਈ ਗੱਦੀ ਦੇ ਦਿੱਤੀ ਅਤੇ ਮਹਾਰਾਜ ਨੇ ਆਪਣੀ ਮਹਿਲ ਜਿਹੜੀ ਸਭ ਤੋਂ ਛੋਟੇ ਸੀ ਮਾਤਾ ਨਾਨਕੀ ਉਹਨਾਂ ਨੂੰ ਆਖਿਆ ਨਾਨਕੀ ਤੂੰ ਆਪਣੇ ਨੌਂ ਪੁੱਤ ਨੂੰ ਲੈ ਕੇ ਅਤੇ ਬਕਾਲੇ ਪਿੰਡ ਵਿੱਚ ਚਲੀ ਜਾ ਅਤੇ ਉਹਨਾਂ ਕਿਹਾ ਜੀ ਮੇਰੇ ਪੁੱਤਰ ਨੂੰ ਨਹੀਂ ਕੁਝ ਮਿਲਿਆ ਮਹਾਰਾਜ ਕਹਿੰਦੇ ਨੇ ਨਾਨਕੀ ਤੇਰਾ ਪੁੱਤ ਨਾਮ ਦੀ ਕਮਾਈ ਕਰਦਾ ਵਾ ਜਿਹੜਾ ਨਾਮ ਦੀ ਕਮਾਈ ਕਰਦਾ ਹੋਵੇ ਉਹਨੂੰ ਮੰਗਣ ਦੀ ਵੀ ਲੋੜ ਨਹੀਂ ਪੈਂਦੀ ਉਹਨੂੰ ਕਿਸੇ ਦੀ ਆਸ ਰੱਖਣ ਦੀ ਲੋੜ ਨਹੀਂ ਪੈਂਦੀ ਸਾਰੀਆਂ ਬਰਕਤਾਂ ਆਪਣੇ ਆਪ ਚੱਲ ਕੇ ਉਹਦੇ ਘਰ ਆਉਂਦੀਆਂ ਨੇ ਸਭ ਕੁਝ ਹੀ ਇਹਦੇ ਘਰ ਆਵੇਗਾ ਇਹ ਗੱਲ ਠੀਕ ਹੈ ਵੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਕਟਾਰ ਦਿੱਤੀ ਸੀ ਆਪਣੀ ਇੱਕ ਪੋਥੀ ਦਿੱਤੀ ਸੀ ਅਤੇ ਇੱਕ ਰੁਮਾਲ ਦਿੱਤਾ ਸੀ ਇਹ ਤਿੰਨ ਚੀਜ਼ਾਂ ਦਿੱਤੀਆਂ ਮਾਤਾ ਨਾਨਕੀ ਨੇ ਆਖਿਆ ਮਹਾਰਾਜ ਜੀ ਇਹ ਤਿੰਨ ਚੀਜ਼ਾਂ ਦਿੱਤੀਆਂ ਨੇ ਇਹਨਾਂ ਦਾ ਕੋਈ ਅਰਥ ਵੀ ਦੱਸ ਦਿਉ ਜ਼ਰੂਰ ਇਹਦਾ ਕੋਈ ਅਰਥ ਹੋਏਗਾ ਮਹਾਰਾਜ ਕਹਿੰਦੇ ਨੇ ਨਾਨਕੀ ਆਹ ਪੋਥੀ ਮੈਂ ਇਸ ਕਰਕੇ ਦਿੱਤੀ ਆ ਵੀ ਰੁਕੀ ਹੋਈ ਬਾਣੀ ਜਿਹੜੀ ਰੁਕ ਗਈ ਆ ਨਾ ਇਸ ਵੇਲੇ ਪੰਥ ਵਿੱਚ ਉਹ ਤੇਰਾ ਪੁੱਤ ਚਾਲੂ ਕਰੂਗਾ ਕਿਉਂਕਿ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਵਿੱਚ ਬਾਣੀ ਰੋਕ ਦਿੱਤੀ ਗਈ ਸੀ ਮਹਾਰਾਜ ਨੇ ਆਖਿਆ ਬਾਣੀ ਨਹੀਂ ਉਚਾਰਨੀ ਹੁਣ ਉਹ ਮੈਂ ਆਪ ਜੀ ਦੇ ਅੱਗੇ ਕਈ ਵਾਰੀ ਬਚਨ ਸਾਂਝਾ ਕਰ ਦਿੱਤਾ ਹੈ ਕਿ ਉਹ ਜਿਹੜਾ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਭਰਾ ਪਿਰਥੀ ਚੰਦ ਉਹਦੀ ਔਲਾਦ ਨਾਲ ਨਾਲ ਤੁਰੀ ਆਉਂਦੀ ਸੀ ਅਤੇ ਉਹ ਕਵਿਤਾ ਲਿਖ ਕੇ ਅਤੇ ਕਵਿਤਾ ਵਿੱਚ ਗੁਰੂ ਨਾਨਕ ਦਾ ਨਾਂ ਲਿਖਦੇ ਸੀ ਹਰ ਪਾਤਸ਼ਾਹੀ ਦੇ ਨਾਲ ਉਹਨਾਂ ਨੇ ਟੱਕਰ ਲਈ ਜਿਵੇਂ ਪਿਰਥੀ ਚੰਦ ਨੇ ਗੁਰੂ ਅਰਜਨ ਦੇਵ ਜੀ ਨਾਲ ਟੱਕਰ ਲਈ ਵਿਰੋਧ ਕੀਤਾ ਪਿਰਥੀ ਚੰਦ ਦਾ ਪੁੱਤ ਮਿਹਰਬਾਨ ਜਿਹੜਾ ਸੀ ਉਹਨੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਿਰੋਧ ਕੀਤਾ ਮਿਹਰਬਾਨ ਦਾ ਪੁੱਤ ਜਿਹੜਾ ਹਰਜੀਤ ਸੀ ਉਹਨੇ ਅੱਗੋਂ ਗੁਰੂ ਹਰਿ ਸਾਹਿਬ ਜੀ ਦਾ ਵਿਰੋਧ ਕੀਤਾ ਹਰਜੀ ਦਾ ਪੁੱਤਰ ਜਿਹੜਾ ਅੱਗੋਂ ਕਮਲ ਨੈਣ ਸੀ ਉਹਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਵਿਰੋਧ ਕੀਤਾ ਮਹਾਰੇ ਕਹਿੰਦੇ ਨੇ ਸਾਡੇ ਆਪਣੇ ਹੀ ਨੇ ਇਹ ਬਾਣੀ ਵਿੱਚ ਰਲਾ ਪਾਉਂਦੇ ਨੇ ਅਸੀਂ ਕਹਿ ਦਿੱਤਾ ਵਾ ਵੀ ਬਾਣੀ ਬੰਦ ਵਾ ਪੂਰੇ ਗੁਰੂ ਨੇ ਬਾਣੀ ਨਹੀਂ ਹੁਣ ਕੋਈ ਉਚਾਰੀ ਅਤੇ ਸੰਗਤ ਨੂੰ ਪੂਰਾ ਵਿਸ਼ਵਾਸ ਵਾ ਵੀ ਇਹ ਜੋ ਕੁਝ ਲਿਖ ਲਿਖ ਕੇ ਲਿਆਉਂਦੇ ਆ ਨਾ ਕਿਤਾਬਾਂ ਗੁਟਕਿਆਂ ਦੇ ਰੂਪ ਵਿੱਚ ਸੰਗਤ ਚੁੱਕ ਕੇ ਪਰਾਂ ਕਰ ਦਿੰਦੀ ਆ ਵੀ ਇਹ ਪੂਰੇ ਗੁਰੂ ਦੀ ਬਾਣੀ ਨਹੀਂ ਗੀ ਕਿਉਂਕਿ ਪੂਰੇ ਗੁਰੂ ਨੇ ਤਾਂ ਬਾਣੀ ਬੰਦ ਕਰ ਦਿੱਤੀ ਹੈ ਅਤੇ ਮਹਾਰਾਜ ਨੇ ਆਖਿਆ ਜਿਹੜੇ ਗੁਰੂ ਘਰ ਨਾਲ ਟੱਕਰ ਲੈਂਦੇ ਨੇ ਉਹ ਬਹੁਤਾ ਚਿਰ ਨਹੀਂ ਚੱਲਦੇ ਨਾਨਕੀ ਇਹਨਾਂ ਦੀ ਹੁਣ ਕੁੱਲ ਖਤਮ ਹੋਣ ਵਾਲੀ ਆ ਇਹ ਖਤਮ ਹੋ ਜਾਣਗੇ ਅਤੇ ਤੇਰਾ ਪੁੱਤ ਗੁਰਤਾ ਗੱਦੀ 'ਤੇ ਬੈਠੇਗਾ ਅਤੇ ਰੁਕੇ ਹੀ ਹੋਈ ਬਾਣੀ ਜਿਹੜੀ ਤੇਰਾ ਪੁੱਤ ਚਲਾਊਗਾ ਤਾਂ ਕਰਕੇ ਪੋਥੀ ਤੈਨੂੰ ਦਿੱਤੀ ਹੈ ਠੀਕ ਆ ਮਹਾਰਾਜ ਇਹ ਕਟਾਰ ਗਰੀਬ ਨਵਾਜ ਜੀ ਕਹਿੰਦੇ ਨੇ ਤੇਰੇ ਪੁੱਤ ਦੇ ਘਰ ਜਿਹੜਾ ਪੁੱਤ ਪੈਦਾ ਹੋਊਗਾ
ਉਹ ਏਡਾ ਤਗੜਾ ਮਹਾਂਬਲੀ ਸੂਰਮਾ ਹੋਊਗਾ, ਉਹਦੀ ਕਿਰਪਾਨ ਦਾ ਵਾਰ ਕੋਈ ਝੱਲ ਨਹੀਂ ਸਕੂਗਾ, ਕਿਰਪਾਨ ਤਾਂ ਦਿੱਤੀ ਹੈ। ਆਖਿਆ ਠੀਕ ਆ। ਅਤੇ ਮਹਾਰਾਜ ਜੀ ਆ ਰੁਮਾਲ, ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਨਾਨਕੀ ਰੁਮਾਲ ਇਸ ਕਰਕੇ ਦਿੱਤਾ ਵਾ ਵੀ ਇਹ ਦੋ ਗਿੱਠਾਂ ਕੱਪੜਾ ਵਾ, ਸਮਾਂ ਆਏਗਾ ਜਦੋਂ ਹਿੰਦੁਸਤਾਨ ਦੀ ਪੱਤ ਨੰਗੀ ਹੋਣ ਲੱਗੂਗੀ, ਉਦੋਂ ਤੇਰਾ ਪੁੱਤ ਏਡੀ ਵੱਡੀ ਚਾਦਰ ਬਣ ਜਾਏਗਾ ਕਿ ਸਾਰੇ ਦੇਸ਼ ਦੀ ਪੱਤ ਢੱਕ ਲਏਗਾ। ਵਾਹਿਗੁਰੂ ਜੋ ਚਾਂਦ ਭੱਟ ਨੇ ਲਿਖਿਆ ਨਾ, ਪ੍ਰਗਟੇ ਸ੍ਰੀ ਗੁਰੂ ਤੇਗ ਬਹਾਦਰ, ਜਿਉਂ ਪ੍ਰਗਟੇ ਉਹ ਹਿੰਦ ਕੀ ਚਾਦਰ, ਹਿੰਦ ਦੀ ਚਾਦਰ ਬਣ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਧਰਤੀ 'ਤੇ ਆਏ। ਜਦੋਂ ਕੋਈ ਹਿੰਦੂ ਧਰਮ ਦਾ ਨਾਮੋ ਨਿਸ਼ਾਨ ਇੱਥੋਂ ਮਿਟ ਚੱਲਿਆ ਸੀ, ਮਹਾਰਾਜ ਨੇ ਆਪਣੇ ਪ੍ਰਾਣਾਂ ਦੀ ਅਹੁਤੀ ਪਾ ਕੇ ਅਤੇ ਡੁੱਬਦੀ ਹੋਈ ਹਿੰਦ ਨੂੰ ਫਿਰ ਬਚਾਇਆ। ਇਹ ਤਿੰਨ ਚੀਜ਼ਾਂ ਮਾਤਾ ਨਾਨਕੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਦੇ ਕੇ ਆਖਿਆ ਸੀ, ਤੁਸੀਂ ਬਾਬੇ ਬਕਾਲੇ ਚਲੇ ਜਾਓ ਅਤੇ ਆਪਣੇ ਪਿਤਾ ਤੋਂ ਹੀ ਭਾਰ ਜਵਾਨੀ ਵਿੱਚ ਗੁਰੂ ਤੇਗ ਬਹਾਦਰ ਜੀ ਮਹਾਰਾਜ, ਅਜੇ ਥੋੜ੍ਹੇ ਦਿਨ ਹੋਏ ਸੀ ਵਿਆਹ ਹੋਏ ਨੂੰ ਗੁਰੂ ਤੇਗ ਬਹਾਦਰ ਜੀ ਦਾ, ਅਤੇ ਆਪਣੀ ਮਾਤਾ ਅਤੇ ਆਪਣੀ ਪਤਨੀ ਗੁਜਰੀ ਜੀ ਨੂੰ ਲੈ ਕੇ ਬਾਬਾ ਬਕਾਲਾ ਸਾਹਿਬ ਆ ਗਏ, ਕਿਉਂਕਿ ਅੱਜ ਬਚਨ ਆਇਆ ਵੀ ਗੁਰ ਸੇਵਾ 'ਤੇ ਹਰ ਨਾਮ ਧਨ ਪਾਵੈ, ਅੰਤਰ ਪ੍ਰਗਾਸ ਹਰ ਨਾਮ 'ਤੇ ਆਵੈ। ਜਿਨ੍ਹਾਂ ਗੁਰੂ ਕੀ ਸੇਵਾ ਕੀਤੀ ਉਹਨਾਂ ਦਾ ਨਾਮ ਚੱਲ ਜਾਂਦਾ ਹੈ, ਅਤੇ ਜਿਨ੍ਹਾਂ ਦਾ ਨਾਮ ਚੱਲ ਜੇ ਉਹਨਾਂ ਦੇ ਅੰਦਰ ਪ੍ਰਕਾਸ਼ ਹੋ ਜਾਂਦਾ, ਉਹਨਾਂ ਨੂੰ ਕਿਸੇ ਕੋਲੋਂ ਮੰਗਣਾ ਨਹੀਂ ਪੈਂਦਾ ਕੁਝ ਵੀ, ਸਭ ਦਾਤਾ ਉਹਨਾਂ ਦੇ ਅੱਗੇ ਆ ਕੇ ਆਪਣੇ ਆਪ ਹੀ ਖੜੀਆਂ ਹੋ ਜਾਂਦੀਆਂ। ਕਿਉਂਕਿ ਜਿਹਨੇ ਗੁਰੂ ਨੂੰ ਮੰਨਿਆ ਹੈ, ਜਿਹਨੇ ਗੁਰੂ ਨੂੰ ਮਨਾਇਆ ਹੈ, ਉਹਨੂੰ ਕੀ ਲੋੜ ਆ ਹੋਰ ਕਿਸੇ ਕੋਲੋਂ ਕੁਝ ਮੰਗਣ ਦੀ। ਹੁਣ ਇੱਦਾਂ ਹੀ ਹੋ ਗਿਆ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸੇ ਸਮੇਂ ਬਾਬੇ ਬਕਾਲੇ ਆ ਕੇ ਭੋਰਾ ਪੁੱਟ ਲਿਆ, ਅਤੇ ਭੋਰਾ ਪੁੱਟ ਕੇ ਆਪਣੇ ਮਹਿਲ ਗੁਜਰੀ ਜੀ ਨੂੰ ਆਵਾਜ਼ ਮਾਰ ਕੇ ਆਖਿਆ, ਗੁਜਰੀ ਇੱਥੇ ਬਾਹਰ ਬੂਹੇ ਦੇ ਅੱਗੇ ਬਹਿ ਜਾ, ਜੇ ਮੈਂ ਆਵਾਜ਼ ਮਾਰਾਂ ਤਾਂ ਕੋਈ ਮੈਨੂੰ ਛਕਣ ਵਾਸਤੇ ਦੇਣਾ ਵਾ, ਅਤੇ ਦੇ ਕੇ ਅਤੇ ਪੁੱਠੇ ਪੈਰੇ ਚਲੇ ਜਾਣਾ, ਮੇਰੇ ਲਾਗੇ ਨਹੀਂ ਬਹਿਣਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਥੇ ਆਪਣੇ ਪਿਤਾ ਦੀ ਸਿਫਤ ਲਿਖੀ ਵੀ ਉਹਨਾਂ ਨਾਮ ਜਪਿਆ, ਉੱਥੇ ਮਹਾਰਾਜ ਨੇ ਆਪਣੀ ਮਾਤਾ ਦੀ ਸਿਫਤ ਵੀ ਲਿਖੀ ਹੋਈ ਆ ਵੀ ਜੇ ਮੇਰੇ ਪਿਤਾ ਨੇ ਭੋਰੇ ਦੇ ਅੰਦਰ ਚੌਂਕੜਾ ਮਾਰਿਆ, ਅਤੇ ਮਹਾਰਾਜ ਕਹਿੰਦੇ ਨੇ ਮੇਰੀ ਮਾਤਾ ਦੀ ਵੀ ਬੜੀ ਕਮਾਈ ਆ, ਪਰ ਜਵਾਨੀ ਵਿੱਚ ਉਹਨਾਂ ਨੇ ਆਪਣੇ ਅੰਦਰ ਵਿਆਹਾਂ ਵਾਲਾ ਗ੍ਰਿਸਤੀਆਂ ਵਾਲਾ ਕੋਈ ਫੁਰਨਾ ਹੀ ਨਹੀਂ ਉੱਠਣ ਦਿੱਤਾ। ਕਈ ਸਾਲ ਮੇਰਾ ਪਿਤਾ ਭੋਰੇ ਵਿੱਚ ਚੌਂਕੜੀ ਮਾਰ ਕੇ ਬੈਠੇ ਰਹੇ, ਅਤੇ ਮਹਾਰਾਜ ਕਹਿੰਦੇ ਮੇਰੀ ਮਾਂ ਭੋਰੇ ਦੇ ਬਾਹਰ ਚੌਂਕੜਾ ਮਾਰ ਕੇ ਨਾਮ ਜਪਦੀ ਰਹੀ, ਦੋਵਾਂ ਦੀ ਭਗਤੀ ਸੀ, ਤਾਂ ਕਰਕੇ ਮੈਂ ਦੁਨੀਆ 'ਤੇ ਆਇਆ, ਨਹੀਂ ਤਾਂ ਮੈਂ ਆਉਣਾ ਨਹੀਂ ਸੀ। ਵਾਹਿਗੁਰੂ ਮਹਾਰਾਜ ਉੱਥੇ ਬਚਨ ਲਿਖਦੇ ਨੇ, ਤਾਤ ਮਾਤ ਮੁਰ ਅਲੱਖ ਅਰਾਧਾ, ਤਾਤ ਦਾ ਭਾਵ ਆ ਪਿਤਾ, ਮਾਤ ਦਾ ਭਾਵ ਆ ਮਾਂ। ਮੇਰੇ ਪਿਤਾ ਅਤੇ ਮੇਰੀ ਮਾਤਾ ਨੇ ਇੰਨਾ ਨਾਮ ਜਪਿਆ, ਇੰਨਾ ਨਾਮ ਜਪਿਆ ਕਿ ਤਾਤ ਮਾਤ ਮੁਰ ਅਲੱਖ ਅਰਾਧਾ, ਬਹੁਵਿਧ ਯੋਗ ਸਾਧਨਾ ਸਾਧਾ, ਤਿੰਨ ਜੋ ਕਰੀ ਅਲੱਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਮੇਰੀ ਮਾਤਾ ਅਤੇ ਮੇਰੇ ਪਿਤਾ ਨੇ ਇੰਨੀ ਸੇਵਾ ਕੀਤੀ, ਉਹ ਸੇਵਾ ਕੀ ਸੀ, ਭੋਰੇ ਦੇ ਅੰਦਰੋਂ ਆਵਾਜ਼ ਆਉਂਦੀ ਸੀ, ਉਹ ਆਵਾਜ਼ ਮਾਤਾ ਗੁਜਰੀ ਸੁਣ ਕੇ ਅਤੇ ਆਪਣੇ ਮੁੱਖ ਤੋਂ ਉਚਾਰਦੀ ਸੀ, ਅਤੇ ਇੱਦਾਂ ਬਹਿ ਕੇ ਉਹ ਨਾਮ ਜਪ ਰਹੇ ਸੀ ਦੋਨੋਂ ਮਹਾਂਪੁਰਖ, ਵਾਹਿਗੁਰੂ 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 ਵਾਹਿਗੁਰੂ। ਮਹਾਰਾਜ ਤਿਆਰੀ ਕਰ ਰਹੇ ਨੇ ਆਉਣ ਵਾਲੇ ਸਮੇਂ ਦੀ, ਬਹੁਤ ਕਰੜੀ ਮਿਹਨਤ ਕੀਤੀ, ਸਾਰਾ ਦਿਨ ਕਿਸੇ ਦੇ ਮੱਥੇ ਨਹੀਂ ਲੱਗਣਾ, ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਚੌਂਕੜਾ ਮਾਰ ਛੱਡਣਾ, ਮਨੇਰ ਸਾਰ ਸਵਾ ਪੈਰ ਰਾਤ ਰਹਿੰਦਿਆਂ ਮਹਾਰਾਜ ਨੇ ਉੱਠਣਾ, ਉੱਠ ਕੇ ਭੋਰੇ 'ਚੋਂ ਬਾਹਰ ਨਿਕਲਣਾ, ਬਾਹਰ ਅੰਦਰ ਜਾ ਕੇ ਸਰੀਰ ਦੀ ਕਿਰਿਆ ਕਰਕੇ ਇਸ਼ਨਾਨ ਕਰਕੇ ਜੋ ਥੋੜ੍ਹਾ ਬਹੁਤਾ ਛਕਣਾ ਸੀ ਛੱਕ ਕੇ, ਜਦੋਂ ਕੁ ਨੂੰ ਦਿਨ ਚੜ੍ਹਦਾ ਸੀ ਉਦੋਂ ਕੁ ਨੂੰ ਗੁਰੂ ਤੇਗ ਬਹਾਦਰ ਜੀ ਫਿਰ ਭੋਰੇ 'ਚ ਵੜ ਜਾਂਦੇ ਸੀ। ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੁੱਤ ਰਹਿੰਦਾ ਵਾ, ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ ਸੀ, ਕਿਉਂਕਿ ਮਹਾਰਾਜ ਨਾ ਕਿਸੇ ਨਾਲ ਮਿਲਦੇ ਸੀ, ਨਾ ਕਿਸੇ ਨਾਲ ਕੋਈ ਗੱਲ ਕਰਦੇ, ਸਿਰਫ ਨਾਮ ਜਪ ਕੇ ਅਤੇ ਆਪਣੇ ਅੰਦਰ ਨੂੰ ਬਲਵਾਨ ਕਰ ਰਹੇ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਘਟਨਾ ਘਟਣੀ ਆ, ਅਤੇ ਉਹਦੇ ਤੋਂ ਵੱਡਾ ਬਲਵਾਨ ਬੰਦਾ ਚਾਹੀਦਾ,
ਜਿਹੜਾ ਉਹਨਾਂ ਗੱਲਾਂ ਨੂੰ ਝੱਲ ਸਕੇ। ਮਹਾਰਾਜ ਨਾਮ ਜਪਦੇ ਰਹੇ ਅਤੇ ਬਾਹਰ ਗੁਰਤਾ ਗੱਦੀ ਆਪਣੇ ਪੋਤੇ ਨੂੰ ਦੇਤੀ ਗੁਰੂ ਹਰਗੋਬਿੰਦ ਸਾਹਿਬ ਨੇ। ਉਸ ਗੁਰੂ ਹਰਿਰਾਇ ਸਾਹਿਬ ਜੀ ਨੇ ਅੱਗੋਂ ਆਪਣੇ ਛੋਟੇ ਪੁੱਤਰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਤੀ, ਜਿਸ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਡਿੱਠਾ ਕਿ ਦਿੱਲੀ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਆਉਣ ਵਾਲੀ ਆ ਅਤੇ ਜੀਆਂ ਦਾ ਕਿਸੇ ਨੇ ਹਾਲ ਨਹੀਂ ਪੁੱਛਣਾ, ਉੱਥੇ ਆਪਣੇ ਹੀ ਆਪਣਿਆਂ ਨੂੰ ਛੱਡ ਕੇ ਦੌੜ ਜਾਣਗੇ, ਮਾਵਾਂ ਨੇ ਪੁੱਤ ਨਹੀਂ ਸਾਂਭਣੇ। ਅਤੇ ਇਹ ਪੂਰੇ ਗੁਰੂ ਦਾ ਕੰਮ ਹੁੰਦਾ, ਫਿਰ ਦੁਨੀਆਂ 'ਤੇ ਜਦੋਂ ਹਲਚਲ ਮੱਚੇ ਉਦੋਂ ਜਦੋਂ ਸਭ ਲੋਕ ਮੈਦਾਨ ਛੱਡ ਕੇ ਦੌੜ ਜਾਂਦੇ ਆ ਤਾਂ ਪੂਰਾ ਗੁਰੂ ਮੈਦਾਨ ਵਿੱਚ ਆ ਜਾਂਦਾ। ਵਾਹਿਗੁਰੂ ਆ ਜਿੰਨੇ ਲੱਖਾਂ ਦੀਆਂ ਭੀੜਾਂ ਇਕੱਠੀਆਂ ਕਰਨ ਵਾਲੇ ਮੁੜ ਕੇ ਗੁਆਚ ਜਾਂਦੇ ਨੇ, ਇਹ ਨਹੀਂ ਲੱਭਦੇ, ਅਤੇ ਪੂਰਾ ਗੁਰੂ ਜਿਹੜਾ ਉਹ ਫਿਰ ਮੈਦਾਨ ਵਿੱਚ ਨਿਕਲਦਾ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਫਿਰ ਦਿੱਲੀ ਗਏ, ਪਹਿਲਾਂ ਹੀ ਪਹੁੰਚ ਗਏ ਰਾਜੇ ਜੈ ਸਿੰਘ ਦੇ ਸੱਦੇ 'ਤੇ। ਜਦੋਂ ਸਤਿਗੁਰੂ ਜੀ ਗਏ ਥੋੜ੍ਹੇ ਦਿਨਾਂ ਬਾਅਦ, ਉਹ ਹੀ ਘਟਨਾ ਜਿਸ ਵਾਸਤੇ ਜਿਹਨੂੰ ਠੱਲਣ ਵਾਸਤੇ ਗੁਰੂ ਸਾਹਿਬ ਜੀ ਗਏ ਸੀ ਉਹ ਘਟਨਾ ਹੋ ਗਈ। ਦਿੱਲੀ ਦੇ ਵਿੱਚ ਬਿਮਾਰੀ ਫੈਲ ਗਈ ਚੇਚਕ ਦੀ, ਲੋਕਾਂ ਨੂੰ ਨਾ ਕੋਈ ਦਵਾਈ ਲੱਗੇ ਨਾ ਕੋਈ ਇਲਾਜ ਹੋਵੇ, ਇੰਨੇ ਮਰੇ। ਇਤਿਹਾਸ ਵਿੱਚ ਲਿਖਿਆ ਵੀ ਸੰਸਕਾਰ ਕਰਨ ਦੀ ਵਾਰੀ ਨਹੀਂ ਸੀ ਆਉਂਦੀ, ਪੁਰਾਣਾ ਇਤਿਹਾਸ ਨਾ ਕਿਸੇ ਨੂੰ ਪਤਾ ਹੋਵੇ, ਅਤੇ ਆਹ ਥੋੜ੍ਹਾ ਹੀ ਸਮਾਂ ਹੋਇਆ ਵਾ, ਲੋਕਾਂ ਨੇ ਆਪਣੀਆਂ ਅੱਖਾਂ ਨਾਲ ਵੇਖ ਲਿਆ ਵਾ, ਸ਼ਹਿਰਾਂ ਵਿੱਚ ਇੰਨੀਆਂ ਮੌਤਾਂ ਹੋਈਆਂ ਵੀ ਲੋਕਾਂ ਦਾ ਕਿੰਨੇ ਕਿੰਨੇ ਦਿਨ ਸੰਸਕਾਰ ਹੋਣ ਦਾ ਟਾਈਮ ਹੀ ਨਹੀਂ ਆਇਆ, ਵਾਰੀ ਨਹੀਂ ਆਈ ਲੋਕਾਂ ਦੀ। ਇੰਨੇ ਡਰੇ ਹੋਏ ਲੋਕ ਸੀ, ਬਹੁਤ ਜ਼ਿਆਦਾ ਲੋਕ ਜੀਂਦਿਆਂ ਦਾ ਸੰਸਕਾਰ ਕਰ ਦਿੱਤਾ ਗਿਆ, ਉਹਨਾਂ ਦੇ ਹੱਥ ਹਿਲਦੇ ਵਿਖਾਏ ਗਏ, ਲੱਤਾਂ ਹਿਲਦੀਆਂ ਹੋ, ਕਿਉਂ ਉਹਨਾਂ ਦੇ ਲਾਗੇ ਗਿਆ ਹੀ ਕੋਈ ਨਹੀਂ ਵੀ ਜਿਹੜਾ ਲਾਗੇ ਚਲ ਜੂ ਬਿਮਾਰੀ ਉਹਨੂੰ ਵੀ ਹੋ ਜਾਣੀ। ਉਦੋਂ ਕੀ ਹੁੰਦਾ ਹੋਊਗਾ ਜੇ ਅੱਜ ਏਡਾ ਤਗੜਾ ਪ੍ਰਬੰਧ ਵਾ, ਅੱਜ ਲੋਕ ਇੰਨੇ ਡਰ ਗਏ ਸਹਿਮ ਗਏ ਸੀ, ਉਦੋਂ ਕੀ ਹੁੰਦਾ ਹੋਊਗਾ ਜਦੋਂ ਏਡਾ ਪ੍ਰਬੰਧ ਹੀ ਨਹੀਂ ਸੀ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਚਰਨ ਧੁਆਏ ਗਏ, ਮਹਾਰਾਜ ਕਹਿੰਦੇ ਚਰਨਾਮ੍ਰਿਤ ਲੋਕਾਂ ਨੂੰ ਦਿਓ, ਮਰੀਜ਼ਾਂ ਦੇ ਉੱਤੇ ਛਿੜਕਾ ਕਰੋ। ਫਿਰ ਉਹ ਚਰਨਾਂ ਦਾ ਅੰਮ੍ਰਿਤ ਥੋੜ੍ਹਾ ਪੈ ਗਿਆ, ਮਹਾਰਾਜ ਨੇ ਚਬੱਚੇ ਦੇ ਵਿੱਚ ਇਸ਼ਨਾਨ ਕੀਤਾ, ਚਬੱਚੇ 'ਚ ਇਸ਼ਨਾਨ ਕਰਕੇ ਅਤੇ ਆਖਿਆ ਇਹ ਹੁਣ ਜਲ ਭਰ ਭਰ ਕੇ ਲੋਕਾਂ ਨੂੰ ਆਖੋ ਆਪਣੇ ਘਰਾਂ ਨੂੰ ਲੈ ਜਾਓ। ਉਹ ਜਿੰਨੀ ਦਿੱਲੀ ਦੀ ਬਿਮਾਰੀ ਸੀ, ਜੋ ਲੋਕਾਂ ਦਾ ਕਸ਼ਟ ਸੀ, ਉਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਆਪਣੇ ਉੱਤੇ ਲਿਆ। ਕਦੀ ਕਦੀ ਇਹਨਾਂ ਅੱਖਾਂ ਨਾਲ ਵੇਖਣ ਨੂੰ ਮਿਲਦਾ, ਤੁਸਾਂ ਵੀ ਵੇਖਿਆ ਹੋਊਗਾ, ਜਿਹੜੇ ਬੰਦਗੀ ਬੜੀ ਬੰਦਗੀ ਵਾਲੇ ਮਹਾਂਪੁਰਖ ਹੁੰਦੇ ਨੇ ਨਾ, ਬੜੇ ਬੰਦਗੀ ਵਾਲੇ, ਕਿਉਂਕਿ ਕੁਝ ਕਈਆਂ ਦਾ ਮੈਂ ਵੀ ਆਪਣੀ ਅੱਖਾਂ ਨਾਲ ਦਰਸ਼ਨ ਕੀਤਾ, ਤੁਸੀਂ ਮੇਰੇ ਤੋਂ ਵੱਡੇ ਬੈਠੇ ਹੋ, ਤੁਸਾਂ ਵੀ ਦਰਸ਼ਨ ਕੀਤਾ ਹੋਊਗਾ। ਬੜੀ ਬੜੀ ਬੰਦਗੀ ਵਾਲਿਆਂ ਨੂੰ ਮੰਜੀ 'ਤੇ ਪਿਆ ਹੋਇਆ ਵੇਖਿਆ, ਜਿਨ੍ਹਾਂ ਦੇ ਇੱਕ ਬੋਲ ਦੇ ਨਾਲ ਲੋਕਾਂ ਦੇ ਦੁੱਖ ਟੁੱਟਦੇ ਆ, ਜਿਨ੍ਹਾਂ ਦੇ ਇੱਕ ਦੁੱਖ ਦੇ ਨਾਲ ਲੋਕਾਂ ਦੀਆਂ, ਇੱਕ ਬਚਨ ਦੇ ਨਾਲ ਲੋਕਾਂ ਦੀਆਂ ਵੱਡੀਆਂ ਵੱਡੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ, ਉਹਨਾਂ ਮਹਾਂਪੁਰਖਾਂ ਨੂੰ ਮੰਜੀ 'ਤੇ ਪਿਆ ਹੋਇਆ ਵੇਖਿਆ। ਕਾਰਨ ਕੀ ਆ? ਜਦੋਂ ਉਹਨਾਂ ਨੇ ਗੁਨਾਹ ਹੀ ਕੋਈ ਨਹੀਂ ਕੀਤਾ। ਮੈਂ ਇੱਕ ਬਚਨ ਸੁਣਿਆ ਸੀ ਲਾਗੇ ਬਹਿ ਕੇ ਡਾਕਟਰ ਸਾਹਿਬ ਦੇ ਕੋਲੋਂ, ਉਹਨਾਂ ਮੈਨੂੰ ਆਖਿਆ ਵੀ ਬਚ ਕੇ ਰਹੇ ਹਾਂ ਵੀ ਕਿਤੇ ਗਲਤੀ ਨਾ ਹੋ ਜੇ, ਕੋਈ ਗੁਨਾਹ ਨਾ ਹੋ ਜੇ। ਅਤੇ ਇੱਕ ਵਾਰੀ ਮੇਰੇ ਕੋਲੋਂ ਗਲਤੀ ਹੋਈ, ਵੇਖੋ ਇੱਕ ਵਾਰੀ, ਇੱਕ ਮੈਂ ਉਹਨਾਂ ਦੇ ਮੂੰਹੋਂ ਸੁਣਿਆ ਅਤੇ ਇੱਕ ਮੈਂ ਨਸ਼ਹਿਰੇ ਵਾਲੇ ਮਹਾਂਪੁਰਖਾਂ ਦੇ ਕੋਲੋਂ ਸੁਣਿਆ, ਵੀ ਮੈਂ ਦੋਵੇਂ ਆਪ ਜੀ ਦੇ ਅੱਗੇ ਰੱਖ ਦਿੰਦਾ। ਉਹ ਆਉਂਦੇ ਆ ਵੀ ਇੱਕ ਗਲਤੀ, ਪਰ ਗਲਤੀ ਕਾਹਦੀ ਸੀ? ਉਹ ਆਉਂਦੇ ਸਰਕਾਰੀ ਨੌਕਰੀ ਸੀ ਅੰਮ੍ਰਿਤਸਰ, ਮੈਂ ਆਪਣੇ ਮਹਿਕਮੇ ਵਿੱਚ ਕੋਈ ਕੰਮ ਕਰਾਉਣ ਗਿਆ ਅਤੇ ਉਹ ਜਿਹੜਾ ਕੁਰਸੀ 'ਤੇ ਬੈਠਾ ਸੀ ਉਹ ਕੰਮ ਨਹੀਂ ਸੀ ਕਰਦਾ, ਉਹ ਕਹਿੰਦਾ ਸੀ ਪਹਿਲੋਂ ਮੈਨੂੰ ਕੁਝ ਦੇ। ਅਤੇ ਕਹਿੰਦੇ ਮੈਂ ਆਖਿਆ ਵੀ ਮੈਂ ਰਿਸ਼ਵਤ ਦੇ ਕੇ ਕੰਮ ਨਹੀਂ ਕਰਾਉਣਾ, ਕਰਨਾ ਹੀ ਤਾਂ ਕਰ, ਨਹੀਂ ਕਰਨਾ ਤਾਂ ਨਾ ਕਰ। ਪਰ ਉਹ ਕੰਮ ਕਿਸੇ ਦਾ ਸੀ, ਨੁਕਸਾਨ ਨਾ ਹੋ ਜੇ। ਉਹਨਾਂ ਸਮਿਆਂ ਦੇ ਵਿੱਚ ਉਹ ਜਿਹੜਾ ਕੁਰਸੀ 'ਤੇ ਅਫਸਰ ਬੈਠਾ ਸੀ ਉਹਨੇ ਆਖਿਆ ਵੀ 5 ਰੁਪਈਏ ਦਏਗਾ ਤਾਂ ਕੰਮ ਕਰਨਾ, ਨਹੀਂ ਤਾਂ ਨਹੀਂ ਕਰਨਾ। ਵਾਹਿਗੁਰੂ ਤੋਂ ਆਉਂਦੇ ਵੀ ਮੈਂ 5 ਰੁਪਈਏ ਉਹਨੂੰ ਉੱਥੇ ਰਿਸ਼ਵਤ ਦਿੱਤੀ ਉਹ ਬੰਦੇ ਨੂੰ ਅਤੇ ਉਹ ਕੰਮ ਕਰਵਾ ਲਿਆ, ਪਰ ਮੇਰੇ ਮਨ ਵਿੱਚ ਇੰਨੀ ਸੱਟ ਵੱਜੀ ਵੀ ਅੱਜ ਬੜਾ ਵੱਡਾ ਗੁਨਾਹ ਕਰ ਲਿਆ, 5 ਰੁਪਈਏ ਰਿਸ਼ਵਤ ਦੇਣੀ ਪਈ। ਕਹਿੰਦੇ ਦੂਜੇ 5 ਦਾ ਨੋਟ ਮੇਰੇ ਕੋਲ ਹੈਗਾ ਸੀ, 5-7 ਰੁਪਈਏ, ਉਹ 5 ਰੁਪਈਏ ਮੈਨੂੰ ਆਉਂਦੇ ਆ ਵੀ ਮੈਂ ਦੇ ਕੇ, ਉਹ 5 ਰੁਪਈਏ ਮੈਂ ਦਰਬਾਰ ਸਾਹਿਬ ਜਾ ਕੇ ਪ੍ਰਸ਼ਾਦ ਕਰਾਇਆ ਵੀ ਮਹਾਰਾਜ ਬੜੀ ਵੱਡੀ ਗਲਤੀ ਹੋਈ ਆ, ਜੇ ਰਿਸ਼ਵਤ ਲੈਣਾ ਹੀ ਗੁਨਾਹ ਵਾ ਤਾਂ ਰਿਸ਼ਵਤ ਦੇਣੀ ਵੀ ਗੁਨਾਹ ਵਾ, ਅਤੇ ਅੱਜ ਗੁਨਾਹ ਕਰ ਆਏ ਹਾਂ, 5 ਰੁਪਈਏ ਉਹਨੇ ਲਈ ਅਤੇ 5 ਰੁਪਈਆਂ ਦਾ ਪ੍ਰਸ਼ਾਦ ਕਰਾਇਆ ਅਤੇ ਜਿਹੜੇ ਉੱਤੇ 2-3 ਰੁਪਈਏ ਹੈਗੇ ਸੀ ਉਹ ਕਿਰਾਇਆ ਖਰਚ ਕੇ ਅਤੇ ਵਾਪਸ ਆ ਗਏ। ਜਿਹੜੀ ਹਸਤੀ ਇਹ ਗੱਲ ਕਹਿੰਦੀ ਆ ਵੀ ਇੱਕ ਗਲਤੀ ਕੀਤੀ ਅਤੇ ਬਹੁਤ ਜ਼ਿਆਦਾ ਪਛਤਾਵਾ ਲੱਗਾ, ਇਹਦਾ ਮਤਲਬ ਵੀ ਇੱਕ ਹੀ ਕਿਤੇ ਹੋਈ ਆ, ਮੁੜ ਕੇ ਕਿਤੇ ਗਲਤੀ ਨਹੀਂ ਕੀਤੀ ਕੋਈ ਵੀ, ਸਗੋਂ ਲੋਕਾਂ ਦਾ ਸੁਧਾਰ ਕੀਤਾ। ਉਹ ਹਸਤੀ ਜਦੋਂ ਮੰਜੀ 'ਤੇ ਪੈ ਜਾਂਦੀ ਆ ਨਾ ਅਤੇ ਫਿਰ ਕੱਚੇ ਲੋਕ ਜਿਹੜੇ ਨੇ ਉਹ ਕੁਝ ਹੋਰ ਕਹਿੰਦੇ ਆ, ਪਰ ਅਕਲ ਵਾਲੇ ਲੋਕ ਕਹਿੰਦੇ ਆ ਪਤਾ ਨਹੀਂ ਕਿਹਦਾ ਦੁੱਖ ਚੁੱਕ ਲਿਆ ਹੋਇਆ।
ਪਤਾ ਨਹੀਂ ਕਿਹੜੇ ਲੋਕੀ ਰੋਂਦੇ ਆ ਜਾ ਜਾ ਕੇ, ਕਿਹਦੇ ਉੱਤੇ ਤਰਸ ਆ ਗਿਆ ਅਤੇ ਉਹਦਾ ਦੁੱਖ ਚੁੱਕ ਲਿਆ। ਅਸੀਂ ਨਿਸ਼ਹਿਰੇ ਵਾਲੇ ਮਹਾਂਪੁਰਖਾਂ ਨੂੰ ਬਿਮਾਰ ਹੁੰਦਿਆਂ ਵੇਖਿਆ, ਔਰ ਉਹ ਬਿਮਾਰ ਹੁੰਦਿਆਂ ਵੇਖਿਆ ਉਹਨਾਂ ਨੂੰ ਜਿਨ੍ਹਾਂ ਨੇ ਆਖਿਆ ਇੱਕ ਵਾਰੀ ਵਾਧਾ ਘਾਟਾ ਹੋ ਗਿਆ ਸੀ ਜ਼ਿੰਦਗੀ ਵਿੱਚ, ਉਹ ਵੀ ਫਿਰ ਉਸੇ ਵੇਲੇ ਸੁਧਾਰ ਕੀਤਾ ਸੀ। ਰੇਲਵੇ ਸਟੇਸ਼ਨ ਤੋਂ ਟਿਕਟ ਲਈ ਅਤੇ ਜਦੋਂ ਟਿਕਟ ਲਈ ਤਾਂ ਟਿਕਟ ਜਿਹਨੇ ਦਿੱਤੀ ਉਹਨੇ 3-4 ਪੈਸੇ ਘੱਟ ਲਏ, ਅਤੇ ਜਦੋਂ ਅਸੀਂ ਅਗਲੇ ਸਟੇਸ਼ਨ 'ਤੇ ਚਲੇ ਗਏ ਅਤੇ ਫਿਰ ਅਸੀਂ ਪੈਸੇ ਗਿਣੇ ਅਤੇ ਆਖਿਆ ਵੀ ਉਹਦੇ ਪੈਸੇ ਵੱਧ ਆ ਗਏ ਆ, ਅਤੇ ਉੱਥੋਂ ਹੀ ਉੱਤਰ ਗਏ ਅਤੇ ਦੂਜੀ ਟ੍ਰੇਨ ਆਈ ਅਤੇ ਉਸ ਟ੍ਰੇਨ 'ਤੇ ਬਹਿ ਕੇ ਅਤੇ ਫਿਰ ਉਹਦੇ ਸਟੇਸ਼ਨ 'ਤੇ ਜਾ ਕੇ ਆਖਿਆ ਵੀ ਆਹ ਆਪਣੇ 3 ਪੈਸੇ ਲੈ ਲਾ। ਤਾਂ ਉਹ ਕਹਿੰਦੇ ਆ ਵੀ ਸੰਤ ਜੀ ਕਿੱਥੋਂ ਕਾਏ ਹੋ? ਤੂੰ ਆਉਂਦੇ ਦੱਸਿਆ ਵੀ ਇੰਨੇ ਮੀਲ ਚਲੇ ਗਏ ਸਾਂ ਅੱਗੇ ਅਤੇ ਫਿਰ ਆਏ। ਤੂੰ ਆਉਂਦੇ ਵੀ ਇੰਨੇ ਮੀਲ ਚੱਲ ਗਏ ਹੋ ਅਤੇ ਕੀ ਲੋੜ ਸੀ ਆਉਣ ਦੀ? ਉਹ ਆਉਂਦੇ ਆ ਲੋੜ ਆਉਣ ਦੀ ਸੀ ਕਿਉਂਕਿ ਆ 3 ਪੈਸਿਆਂ ਪਿੱਛੇ ਅਸੀਂ ਲੈ ਕੇ ਛਪਾਜਦੇ ਫਿਰੀਏ। ਵਾਹਿਗੁਰੂ। ਪਰ ਇਹੋ ਜਿਹੀਆਂ ਹਸਤੀਆਂ ਵੀ ਜਦੋਂ ਮੰਜੇ 'ਤੇ ਪੈਂਦੀਆਂ ਨੇ ਫਿਰ ਪਤਾ ਨਹੀਂ ਲੱਗਦਾ ਵੀ ਕੀ ਬਣ ਰਿਹਾ। ਇਹ ਸਾਰੀ ਗੱਲ ਇੱਦਾਂ ਹੀ ਆ ਵੀ ਪਤਾ ਕੋਈ ਨਹੀਂ ਕਿਹਦਾ ਉਹ ਭਾਰ ਚੁੱਕ ਲੈਂਦੇ ਨੇ, ਕਿਹਦੇ ਉੱਤੇ ਦਇਆ ਕਰਦੇ, ਕਿਹਦੇ ਉੱਤੇ ਤਰਸ ਕਰਦੇ ਆ। ਕਿਉਂਕਿ ਜਿਨ੍ਹਾਂ ਜਿਨ੍ਹਾਂ 'ਤੇ ਕੀਤਾ ਜੇ ਇੱਦਾਂ ਨਾਂ ਲੈ ਕੇ ਦੱਸਣ ਲੱਗੀਏ ਉੱਧਰੋਂ ਵੀ ਹੁਕਮ ਨਹੀਂ। ਅਤੇ ਇਹ ਗੱਲ ਬਿਲਕੁਲ ਸਹੀ ਆ, ਜਿਹਦਾ ਇੱਥੇ ਚੁੱਕਿਆ ਸੀ ਨਾ ਉਹਨੇ ਮੈਨੂੰ ਦੱਸਿਆ, ਮੈਂ ਬੁਰ ਸਾਹਿਬ ਰੋਂਦਾ ਸਾਂ ਇੱਥੇ ਗੁਰਦੁਆਰਾ ਬੁਰ ਸਾਹਿਬ ਬਹਿ ਕੇ ਵੀ ਮੈਂ ਬੜਾ ਤੰਗ ਹਾਂ, ਮੈਂ ਬੜਾ ਤੰਗ ਹਾਂ, ਅਤੇ ਜਾਂਦਿਆਂ ਨੂੰ ਮੈਂ ਇੱਥੋਂ ਠੀਕ ਹੋ ਗਿਆ ਅਤੇ ਜਦੋਂ ਮੈਂ ਗਿਆ ਤਾਂ ਉਹੋ ਹੀ ਚੀਜ਼ ਉਹਨਾਂ ਨੂੰ ਹੋਈ ਜਾਂਦਿਆਂ ਨੂੰ। ਅਤੇ ਮੈਂ ਪੁੱਛਿਆ, ਮੈਂ ਕਿਹਾ ਜੀ ਕੀ ਹੋਇਆ, ਤੁਸੀਂ ਤਾਂ ਠੀਕ ਠਾਕ ਸੀ? ਤੋਂ ਆਉਂਦੇ ਆਪੇ ਰੋਈ ਵੀ ਜਾਂਦਾ ਸਾਂ ਉੱਥੇ ਬੈਠਾ ਹੋਇਆ। ਇਹ ਉਹਨਾਂ ਦੀਆਂ ਗੱਲਾਂ ਨੇ ਜਿਹੜੇ ਇੱਕਮਿੱਕ ਹੋ ਗਏ ਆ, ਉਹ ਹੀ ਕਰ ਸਕਦੇ ਆ, ਹੋਰ ਬੰਦਾ ਨਹੀਂ ਕੋਈ ਕਰ ਸਕਦਾ। ਦੂਜੇ ਤੂੰ ਆਵੇ ਤਾਂ ਲੋਕਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਸਭ ਦਿੱਲੀ ਦਾ ਦੁੱਖ ਆਪਣੀ ਦੇਹ 'ਤੇ ਪਾ ਲਿਆ ਅਤੇ ਆਖਿਆ ਸਰੀਰ ਕੀ ਕਰਨਾ, ਅਸੀਂ ਤਾਂ ਆਏ ਪਰਉਪਕਾਰੀ ਵਾਸਤੇ ਹਾਂ, ਸਰੀਰ ਛੱਡਣਾ ਪੈਂਦਾ ਤਾਂ ਹੁਣੇ ਛੱਡ ਦਿੰਦੇ ਹਾਂ। ਉਹ ਇਸ ਕਰਕੇ ਕਹਿਤਾ ਸੀ ਵੀ ਚੇਚਕ ਇੰਨੀ ਜ਼ਿਆਦਾ ਨਿਕਲ ਗਈ ਸੀ ਮਹਾਰਾਜ ਦੇ ਸਰੀਰ ਦੇ ਉੱਤੇ, ਮਹਾਰਾਜ ਨੂੰ ਅੱਖਾਂ ਵੀ ਬੰਦ ਅਤੇ ਬੋਲਿਆ ਵੀ ਨਹੀਂ ਜਾਂਦਾ, ਕੁਝ ਛਕਿਆ ਵੀ ਨਹੀਂ ਜਾਂਦਾ। ਆਹ ਜਿਹੜੀ ਰਾਤੀਂ ਰਾਤ ਨਿਕਲੀ ਆ ਨਾ, ਅੱਧੀ ਰਾਤ ਨੂੰ ਗੁਰੂ ਸਾਹਿਬ ਜੀ ਨੇ ਆਪਣੀ ਮਾਤਾ ਨੂੰ ਸੁਨੇਹਾ ਘਲਾਇਆ ਵੀ ਮਾਤਾ ਨੂੰ ਕਹੋ ਸਾਨੂੰ ਮਿਲੇ। ਮਾਤਾ ਆ ਗਈ ਕ੍ਰਿਸ਼ਨ ਕੌਰ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਹਿੰਦੇ ਨੇ ਮਾਤਾ ਜੀ ਮੇਰੀ ਹੁਣ ਤਿਆਰੀ ਆ। ਮਾਤਾ ਦੀਆਂ ਭੁੱਬਾਂ ਨਿਕਲ ਗਈਆਂ ਵੀ 7 ਸਾਲ ਅਤੇ 2 ਮਹੀਨੇ ਦੀ ਸਾਰੀ ਉਮਰ ਸੀ, ਅਤੇ ਵੱਡੇ ਪੁੱਤ ਨੂੰ ਤਾਂ ਗੁਰੂ ਪਿਤਾ ਗੁਰੂ ਹਰਿਰਾਏ ਸਾਹਿਬ ਜੀ ਨੇ ਘਰੋਂ ਕੱਢ ਦਿੱਤਾ ਵੀ ਤੂੰ ਮੁੜ ਕੇ ਘਰ ਨਾ ਬਣੀ, ਉਹ ਤਾਂ ਰਾਮ ਰਾਏ ਤਾਂ ਵੜਿਆ ਹੀ ਨਾ, ਉਹ ਤਾਂ ਹੋਰ ਮੁਗਲਾਂ ਦੇ ਵਿੱਚ ਖੁਸ਼ ਹੋ ਗਿਆ ਉਹਨਾਂ ਦੀ ਮਾਇਆ ਵੇਖ ਕੇ। ਇੱਕੋ ਇੱਕ ਹੈਗਾ ਸੀ ਅਤੇ ਉਹ ਵੀ ਅਤੇ ਵਿਆਹਿਆ ਨਹੀਂ। ਮਾਤਾ ਨੇ ਬੜੇ ਤਰਲੇ ਕੀਤੇ ਵੀ ਮੈਂ ਤਾਂ ਆਖਿਆ ਵੀ ਮੇਰਾ ਪੁੱਤ ਛੋਟੀ ਉਮਰ 'ਚ ਗੁਰਤਾ ਗੱਦੀ 'ਤੇ ਬਹਿ ਗਿਆ, ਇਹਨੇ ਬੜੀ ਲੰਮੀ ਉਮਰ ਗੁਰਤਾ ਗੱਦੀ ਭੋਗਣੀ ਆ ਜੇ ਮੈਂ ਵਿਆਹੁਣਾ, ਅਤੇ ਇੱਕੋ ਇੱਕ ਹੈਗਾ ਨਾ ਤੁਹਾਡਾ ਪਿਓ ਨਾ ਤੁਹਾਡਾ ਭਰਾ, ਅਤੇ ਮੈਂ ਕਿੱਧਰ ਨੂੰ ਜਾਊਂਗੀ? ਵਿਚਾਰ ਕਰੋ ਆਪਣੇ ਵਚਨ ਦੇ ਉੱਤੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਆਖਿਆ ਮਾਤਾ ਜੀ ਕੋਈ ਆਮ ਮਨੁੱਖ ਬੋਲੇ ਅਤੇ ਉਹਦੇ ਬਚਨਾਂ 'ਤੇ ਵਿਚਾਰ ਹੁੰਦਾ, ਜਦੋਂ ਗੁਰੂ ਨਾਨਕ ਬੋਲੇ ਗੁਰੂ ਨਾਨਕ ਦੇ ਬੋਲ ਦੇ ਉੱਤੇ ਵਿਚਾਰ ਨਹੀਂ ਹੋ ਸਕਦਾ। ਹੁਣ ਤੂੰ ਮੈਨੂੰ ਆਪਣਾ ਪੁੱਤ ਨਾ ਸਮਝ। ਮਹਾਰਾਜ ਕਹਿੰਦੇ ਨੇ ਮੈਂ ਇੱਥੇ ਰਿਸ਼ਤੇਦਾਰੀਆਂ ਪਾਲਣ ਨਹੀਂ ਆਇਆ ਹੋਇਆ, ਮੈਨੂੰ ਹੈਰਾਨਗੀ ਹੁੰਦੀ ਆ ਬਾਰ ਬਾਰ ਇਹ ਗੱਲਾਂ ਆਉਂਦੀਆਂ। ਜਿਹੜੇ ਲੋਕ ਇੰਨੀਆਂ ਭੀੜਾਂ ਇਕੱਠੀਆਂ ਕਰੀ ਫਿਰਦੇ ਨੇ, ਜਿਹੜੇ ਜਾਂਦੇ ਨੇ ਉਹਨਾਂ ਨੂੰ ਵੀ ਨਹੀਂ ਪਤਾ ਵੀ ਪੂਰਾ ਕੀ ਹੈ ਅਤੇ ਅਧੂਰਾ ਕੀ ਹੈ। ਮਹਾਰਾਜ ਕਹਿੰਦੇ ਮੈਂ ਇੱਥੇ ਰਿਸ਼ਤੇਦਾਰੀਆਂ ਨਹੀਂ ਪਾਲਣ ਆਇਆ, ਅਤੇ ਉਹ ਲੋਕ ਕੁੱਲ ਦੁਨੀਆਂ ਦੇ ਦੇਸ਼ਾਂ ਵਿੱਚ ਉਹਨਾਂ ਨੇ 1000 ਕਿੱਲੇ ਜ਼ਮੀਨ ਆਪਣੇ ਨਿਆਣਿਆਂ ਨੂੰ ਲੈ ਕੇ ਫਿੱਟ ਕਰ ਦਿੱਤੀ ਹੈ, ਲੋਕਾਂ ਨੂੰ ਇੱਥੇ ਟੋਕਰੀ ਢੋਣ ਵਾਸਤੇ ਲਾਇਆ ਹੋਇਆ। ਕੋਈ ਕੁਝ ਕਰਦਾ ਫਿਰਦਾ, ਕੋਈ ਕੁਝ ਕਰਦਾ ਫਿਰਦਾ, ਲੋਕਾਂ ਦੇ ਸਿਰ ਮੂੜੇ ਵਰਗੇ ਕਰ ਦਿੱਤੇ, ਅਤੇ ਆਪਣੇ ਪੁੱਤ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਅੱਧੇ ਅੱਧੇ ਦੇਸ਼ ਹੀ ਖਰੀਦ ਕੇ ਉਹਨਾਂ ਦੇ ਹਵਾਲੇ ਕਰ ਦਿੱਤੇ। ਪੂਰਾ ਗੁਰੂ ਕਹਿੰਦਾ ਵੀ ਮੈਂ ਰਿਸ਼ਤੇਦਾਰੀਆਂ ਨਹੀਂ ਨਿਭਾਉਣ ਆਇਆ, ਮੇਰੀ ਤਿਆਰੀ ਆ। ਸਰੀਰ ਨੂੰ ਬਹੁਤਾ ਰੱਖਣ ਦਾ ਮਤਲਬ ਨਹੀਂ, ਇਹ ਸਰੀਰ ਆ ਲੋਕਾਂ ਦੇ ਭਲੇ ਵਾਸਤੇ। ਜੇ ਦਿੱਲੀ ਦੇ ਲੋਕ ਬਚਦੇ ਆ ਤਾਂ ਇੱਕ ਮਾਂ ਦਾ ਪੁੱਤ ਦੁਨੀਆਂ ਤੋਂ ਚੱਲਿਆ ਵੀ ਜਾਊਗਾ ਤਾਂ ਕੋਈ ਫਰਕ ਨਹੀਂ ਪੈਂਦਾ, ਮੇਰੀ ਹੁਣ ਤਿਆਰੀ। ਜੇ ਜਦੋਂ ਇੰਨੀ ਗੱਲ ਕਹਿ ਦਿੱਤੀ, ਭਾਈ ਗੁਰਬਖਸ਼ ਸੀ ਲਾਗੇ ਗੁਰੂ ਕਾ ਸਿੱਖ, ਉਹਨੇ ਆਖਿਆ ਮਹਾਰਾਜ ਜੀ ਪਹਿਲੀ ਪਾਤਸ਼ਾਹੀਆਂ ਜਦੋਂ ਜਾਂਦੀਆਂ ਸੀ ਉਦੋਂ ਗੁਰੂ ਇੱਕ ਕਿਸੇ ਵਿਅਕਤੀ ਨੂੰ ਗੁਰੂ ਬਣਾ ਕੇ ਅਤੇ ਫਿਰ ਜਾਂਦੀਆਂ ਸੀ। ਆ ਪੰਥ ਨੂੰ ਕਿਹਦੇ ਆਸਰੇ ਛੱਡ ਚੱਲੇ ਜੇ ਤੁਸੀਂ ਹੁਣ ਚੱਲੇ ਹੋ? ਮਹਾਰਾਜ ਨੇ ਆਖਿਆ ਲਿਆਓ ਫਿਰ ਗੁਰਬਖਸ਼ ਜੀ, ਇਹ ਵੀ ਕੰਮ ਕਰ ਜਾਂਦੇ ਹਾਂ। ਮਹਾਰਾਜ ਨੇ ਆਖਿਆ ਮਰਜ਼ਾਦ ਉਹ ਸਮੱਗਰੀ ਲਿਆਓ, ਅਤੇ ਕਨਾਰੀਆ ਲਾ ਗਿਆ, 5 ਪੈਸੇ ਆ ਗਈ। ਗਰੀਬਨ ਵਾਜੀ ਨੇ ਆਪਣੇ ਹੱਥ ਵਿੱਚ ਫੜ ਕੇ, ਮੰਜੀ ਤੋਂ ਉੱਠਿਆ ਨਹੀਂ ਸੀ ਜਾਂਦਾ, ਥੋੜ੍ਹਾ ਜਿਹਾ ਪਾਸਾ ਲੈ ਕੇ ਗਰੀਬਨ ਵਾਜੀ ਉੱਠੇ ਅਤੇ ਉਹ ਨਾਰੀਅਲ ਅਤੇ ਉਹ 5 ਪੈਸੇ 3 ਵਾਰੀ ਹਵਾ ਵਿੱਚ ਘੁਮਾਏ,
ਤੇ ਬਾਬੇ ਬਕਾਲੇ ਵੱਲ ਨੂੰ ਧਿਆਨ ਕਰਕੇ ਨਾ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਉੱਥੇ ਮੱਥਾ ਟੇਕ ਦਿੱਤਾ। ਵਾਹਿਗੁਰੂ। ਜਦੋਂ ਉਹ ਮੱਥਾ ਟੇਕਿਆ ਉਹ ਜਿਹੜੀ ਗੁਰੂ ਨਾਨਕ ਦੀ ਜੋਤ ਸੀ ਉਹ ਉਸੇ ਵੇਲੇ ਬਾਬੇ ਬਕਾਲੇ ਆਈ, ਜੋ ਹੁਣ ਬਚਨ ਆਇਆ ਗੁਰੂ ਅਮਰਦਾਸ ਜੀ ਦਾ ਵੀ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪ੍ਰਗਾਸ ਹਰ ਨਾਮ ਧਿਆਵੈ। ਬਹਿ ਕੇ ਨਾਮ ਦੀ ਕਮਾਈ ਕਰ, ਤੈਨੂੰ ਮੰਗਣ ਦੀ ਲੋੜ ਨਹੀਂ ਪੈਣੀ, ਦਾਤਾਂ ਆਪੇ ਹੀ ਆ ਜਾਣੀਆਂ ਨੇ। ਕਿੱਥੇ ਦਿੱਲੀ ਤੇ ਕਿੱਥੇ ਬਾਬਾ ਬਕਾਲਾ। ਜਦੋਂ ਮੱਥਾ ਟੇਕਿਆ ਤੇ ਗੁਰਬਖਸ਼ ਨੇ ਆਖਿਆ ਜੀ ਮਾੜਾ ਜਿਹਾ ਦੱਸ ਦਿਓ ਕਿਹਨੂੰ ਮੱਥਾ ਟੇਕਿਆ ਜੇ। ਗਰੀਬਨ ਵਾਸ ਜੀ ਨੇ ਆਖਿਆ ਬਾਬਾ ਬਸੇ ਗ੍ਰਾਮ ਬਕਾਲੇ, ਬਣ ਗੁਰ ਸੰਗਤ ਸਭਨ ਸੰਭਾਲੇ। ਹੁਣ ਗੁਰੂ ਸਾਡੇ ਬਾਬਾ ਜੀ ਬਣ ਗਏ ਨੇ, ਭਾਵ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਾਦਾ ਜੀ ਲੱਗਦੇ ਸੀ ਗੁਰੂ ਤੇਗ ਬਹਾਦਰ ਜੀ। ਹੁਣ ਗੁਰੂ ਸਾਡੇ ਬਾਬਾ ਜੀ ਬਣ ਗਏ ਨੇ, ਬਕਾਲੇ ਬੈਠੇ ਨੇ, ਉਹ ਸਾਰੀ ਸੰਗਤ ਦੀ ਸੰਭਾਲ ਕਰਨਗੇ। ਜਾਓ। ਹੁਣ ਮਹਾਰਾਜ ਨੇ ਆਖਿਆ ਹੁਣੇ ਅਸੀਂ ਸੀ ਛੱਡਣ ਲੱਗੇ ਹਾਂ, ਸਾਡਾ ਸੰਸਕਾਰ ਕਰਕੇ ਅਤੇ ਸਹਿਜ ਪਾਠ ਇੱਥੇ ਰਖਾ ਦਿਓ। ਜਿੱਦਣ ਸਾਡੇ ਸਹਿਜ ਪਾਠ ਦਾ ਭੋਗ ਪੈ ਜਾਏਗਾ ਉੱਦਣ ਫਿਰ ਬਕਾਲੇ ਜਾ ਕੇ ਅਤੇ ਸਾਰੀ ਸੰਗਤ ਵਿੱਚ ਉਹਨਾਂ ਨੂੰ ਪ੍ਰਗਟ ਕਰ ਦਿਓ। ਗੁਰੂ ਹੁਣ ਉਹ ਬਣ ਗਏ। ਅਤੇ ਉਹ ਅਗਲੀ ਕਥਾ ਬੜੀ ਲੰਬੇਰੀ ਆ ਵੀ ਉਹ ਕਈਆਂ ਨੇ ਯਤਨ ਕੀਤਾ ਵੀ ਅਸੀਂ ਗੁਰੂ ਤੇਗ ਬਹਾਦਰ ਨੂੰ ਉੱਠਣ ਨਹੀਂ ਦੇਣਾ, ਅਸੀਂ ਗੁਰੂ ਤੇਗ ਬਹਾਦਰ ਨੂੰ ਉੱਠਣ ਨਹੀਂ ਦੇਣਾ। ਪਰ ਮਹਾਰੇ ਕਹਿੰਦੇ ਨੇ ਜਿਸ ਦੇ ਸਿਰ ਦੇ ਉੱਤੇ ਕਰਤੇ ਪੁਰਖ ਨੇ ਹੱਥ ਰੱਖਿਆ ਹੋਵੇ, ਜਿਹਦੇ ਨਾਲ ਪਰਮੇਸ਼ਰ ਇੱਕਮਿਕ ਹੋ ਗਿਆ ਹੋਵੇ, ਉਹਨੂੰ ਲੱਖਾਂ ਬੰਦੇ ਵੀ ਥੱਲੇ ਲਾਉਣ ਦਾ ਯਤਨ ਕਰਨ, ਉਹਨੂੰ ਕੋਈ ਥੱਲੇ ਨਹੀਂ ਲਾ ਸਕਦਾ। ਜਾਮ ਗੁਰੂ ਹੋਏ ਵੱਲ ਤਨੇ ਕਿਆ ਗਾਰ ਵਧੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸਾਰੀ ਸੰਗਤ ਨੂੰ ਆਖਰੀ ਫਤਿਹ ਬੁਲਾ ਕੇ ਅੱਜ ਦੇ ਦਿਨ ਆਹ ਜਿਹੜਾ ਅੰਮ੍ਰਿਤ ਵੇਲਾ ਹੋਇਆ ਉਸ ਅੰਮ੍ਰਿਤ ਵੇਲੇ ਨਾਲ ਮਹਾਰਾਜ ਜੋਤੀ ਜੋਤ ਸਮਾ ਗਏ ਅਤੇ ਇੱਧਰ ਗੁਰੂ ਤੇਗ ਬਹਾਦਰ ਜੀ ਭੋਰੇ ਵਿੱਚ ਹੀ ਬੈਠੇ ਨੇ। ਜੋਤ ਗੁਰਤਾ ਗੱਦੀ ਪਹੁੰਚ ਗਈ ਆ ਉਹਨਾਂ ਦੇ ਤੱਕ, ਪਰ ਉਹਨਾਂ ਕਿਸੇ ਨੂੰ ਨਹੀਂ ਦੱਸਿਆ ਵੀ ਮੈਂ ਗੁਰੂ ਬਣਿਆ ਹੋਇਆ। ਜਿੱਦਾਂ ਪਹਿਲੋਂ ਨਾਮ ਜਪ ਰਹੇ ਸੀ ਉੱਦਾਂ ਹੀ ਭੋੜੇ ਵਿੱਚ ਬਹਿ ਕੇ ਜਪ ਰਹੇ ਨੇ। ਵਾਹਿਗੁਰੂ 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 ਵਾਹਿਗੁਰੂ। ਜਿਨ੍ਹਾਂ ਗੁਰੂ ਕੀ ਸੇਵਾ ਕੀਤੀ, ਗੁਰੂ ਕੀ ਸੇਵਾ ਹੈ ਗੁਰੂ ਕਾ ਬਚਨ ਮੰਨਣਾ, ਜਿਨ੍ਹਾਂ ਨੇ ਗੁਰੂ ਕਾ ਬਚਨ ਮੰਨਿਆ ਉਹਨਾਂ ਨੂੰ ਗੁਰਤਾ ਗੱਦੀ ਪ੍ਰਾਪਤ ਹੋ ਗਈ। ਜਿਹੜੇ ਬਚਨ ਮੰਨਣ ਵਾਲੇ ਨਹੀਂ ਸੀ, ਬਾਕੀ ਧੀਰ ਮਲੀਏ, ਰਾਮ ਰਾਈਏ, ਸੋਢੀ, ਬੜਾ ਤਗੜਾ ਟੱਬਰ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬੜਾ ਵੱਡਾ ਪਰਿਵਾਰ ਸੀ, ਸਭ ਜਿੰਨੇ ਵੀ ਛਾਲਾਂ ਮਾਰਦੇ ਸੀ, ਮਹਾਰਾਜ ਕਹਿੰਦੇ ਨੇ ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ। ਚਾਹੁੰਦਾ ਤੇ ਹਰ ਕੋਈ ਆ, ਪਰ ਆਪਣ ਲਈ ਜੇ ਮਿਲੇ ਵਿਛੜ ਕਿਉਂ ਰੋਵਨ। ਜੇ ਆਪਣੇ ਆਪ ਹੀ ਲੋਕੀ ਕੁਝ ਲੈ ਸਕਦੇ ਹੋਣ ਤੇ ਫਿਰ ਰੋਂਦੇ ਕਿਉਂ ਫਿਰਨ। ਇਹ ਰੋਂਦੇ ਤਾਂ ਨੇ ਵੀ ਆਪਣੇ ਆਪ ਕਿਸੇ ਨੂੰ ਕੱਖ ਨਹੀਂ ਮਿਲਦਾ, ਜਿਹਨੂੰ ਵੀ ਮਿਲੇਗਾ ਗੁਰੂ ਕੀ ਸੇਵਾ ਵਿੱਚੋਂ ਮਿਲੇਗਾ। ਤੇ ਗੁਰੂ ਕੀ ਸੇਵਾ ਵਾਲਿਆਂ ਦੀਆਂ ਬਰਕਤਾਂ ਮਹਾਰਾਜ ਦੱਸ ਰਹੇ ਹਨ। ਧਨਾਸਰੀ ਮਹੱਲਾ ਤੀਜਾ ਸਦਾ ਧਨ ਅੰਤਰ ਨਾਮ ਸਮਲੇ। ਮਹਾਰਾਜ ਕਹਿੰਦੇ ਨੇ ਸਦਾ ਧਨ, ਭਈ ਜਿਹੜੀ ਦੌਲਤ ਆ, ਅਮੀਰੀ ਆ, ਜਿਹੜੀ ਜਾਇਦਾਦ ਆ, ਉਹ ਸਦਾ ਰਹਿਣ ਵਾਲੀ ਨਹੀਂ। ਸਦਾ ਰਹਿਣ ਵਾਲੀ ਕਿਹੜੀ ਆ? ਮਹਾਰਾਜ ਕਹਿੰਦੇ ਨਾਮ ਸੰਭਾਲੇ। ਸਦਾ ਰਹਿਣ ਵਾਲਾ ਧਨ ਹੈ ਪਰਮੇਸ਼ਰ ਦਾ ਨਾਮ, ਉਹਨੂੰ ਆਪਣੇ ਅੰਦਰ ਸੰਭਾਲ, ਉਹਨੂੰ ਜਪਣਾ ਕਰ। ਜੀ ਜੰਤ ਜਨ ਪਰਤ ਪਾਲੇ, ਉਸ ਕਰਤੇ ਪੁਰਖ ਦਾ ਨਾਮ ਜਪ ਜਿਹਨੇ ਜੀ ਜੰਤ ਨੂੰ ਪ੍ਰਤ ਪਾਲਣਾ ਕਰਨ ਦੀ ਜ਼ਿੰਮੇਵਾਰੀ ਲਈ ਹੋਈ ਆ, ਜਿਹੜਾ ਸਾਰਿਆਂ ਦਾ ਮਾਲਕ ਹੈ। ਮੁਕਤ ਪਦਾਰਥ ਤਿੰਨ ਕੋ ਪਾਏ, ਹਰ ਕੋਈ ਕਹਿੰਦਾ ਮੇਰੀ ਮੁਕਤੀ ਹੋ ਜੇ, ਹਰ ਕੋਈ ਕਹਿੰਦਾ ਮੇਰੀ ਬੰਦ ਖਲਾਸੀ ਹੋ ਜੇ, ਪਰ ਸਾਰਿਆਂ ਦੀ ਮੁਕਤੀ ਨਹੀਂ ਹੁੰਦੀ। ਇਹ ਮੁਕਤੀ ਕਿਹਨਾਂ ਨੂੰ ਮਿਲਦੀ ਆ? ਮਹਾਰਾਜ ਦੱਸਦੇ ਹਨ, ਹਰ ਕੈ ਨਾਮ ਰਤੇ ਲਿਵ ਲਾਈ, ਜਿਨ੍ਹਾਂ ਨੇ ਇਕਾਗਰ ਹੋ ਕੇ ਨਾਮ ਜਪਿਆ, ਸੁਰਤ ਜੋੜ ਕੇ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ, ਮਹਾਰਾਜ ਕਹਿੰਦੇ ਮੁਕਤੀ ਉਹਨਾਂ ਨੂੰ ਮਿਲਦੀ ਹੈ। ਇਹ ਬੰਦ ਖਲਾਸੀ ਉਹਨਾਂ ਲੋਕਾਂ ਦੀ ਹੁੰਦੀ ਆ, ਨਹੀਂ ਤੇ ਸਮੇਂ ਦਾ ਚੱਕਰ ਬੜਾ ਲੰਮਾ ਹੈ,
ਸਦੀਆਂ ਲੰਘ ਜਾਂਦੀਆਂ ਯੁੱਗ ਲੰਘ ਜਾਂਦੇ ਆ ਪਰ ਕਿਸੇ ਰੂਹ ਦੀ ਬੰਦ ਖਲਾਸੀ ਨਹੀਂ ਹੁੰਦੀ। ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਹੈ। ਜਿਸ ਨਾਮ ਦੇ ਨਾਲ ਬੰਦੇ ਨੂੰ ਮੁਕਤੀ ਮਿਲਦੀ ਸੁੱਖ ਮਿਲਦਾ ਹੈ ਉਹ ਨਾਮ ਹੈ ਸਤਿਗੁਰ ਦੇ ਕੋਲ ਔਰ ਗੁਰੂ ਕੀ ਸੇਵਾ ਵਿੱਚੋਂ ਮਿਲਦਾ ਹੈ। ਮਾਰੇ ਕਹਿੰਦੇ ਨੇ ਜਿਸ ਵੱਖਰ ਕਉ ਲੈਣ ਤੂੰ ਆਇਆ ਰਾਮ ਨਾਮ ਸੰਤਨ ਘਰ ਪਾਇਆ ਤਜ ਅਭਿਮਾਨ ਲਿਹੋ ਮਨ ਮੋਲ ਰਾਮ ਨਾਮ ਹਿਰਦੇ ਮੈਂ ਤੋਲ। ਗਰੀਬਨ ਵਾਸ ਜੀ ਕਹਿੰਦੇ ਆਪਣਾ ਮਨ ਨੀਵਾਂ ਕਰਕੇ ਸਤਿਗੁਰ ਦੀ ਸਰਨੀ ਆ ਇਹ ਇਥੋਂ ਤੈਨੂੰ ਪ੍ਰਾਪਤ ਹੋਵੇਗਾ। ਅੰਤਰ ਪ੍ਰਗਾਸ ਹਰ ਨਾਮ ਤੇ ਆਵੈ। ਇਸ ਨਾਮ ਦੀ ਬਰਕਤ ਸਦਕਾ ਹੀ ਮਾਰੇ ਕਹਿੰਦੇ ਤੇਰੇ ਅੰਦਰ ਪ੍ਰਕਾਸ਼ ਹੋਏਗਾ ਤੇਰੇ ਅੰਦਰ ਚਾਨਣ ਹੋਵੇਗਾ। ਨਾਮ ਜਪ ਕੇ ਵੇਖ ਚਾਨਣ ਕੀ ਆ। ਕਦੀ ਵੀ ਬੰਦਾ ਫਿਰ ਡਾਵਾਂ ਡੋਲ ਨਹੀਂ ਹੋਏਗਾ ਨਾਮ ਜਪਣ ਵਾਲਾ। ਕਦੀ ਬੰਦਾ ਭਟਕੇਗਾ ਨਹੀਂ। ਜਿੰਨੀਆਂ ਮਰਜ਼ੀ ਕੋ ਸਲਾਹਾਂ ਦੇਵੇ ਮੁਸ਼ਕਲਾਂ ਤੇ ਸਾਰਿਆਂ ਨੂੰ ਆਉਣੀਆਂ ਹੀ ਨੇ ਭਾਵੇਂ ਨਾਮ ਜਪਣ ਵਾਲਾ ਤੇ ਭਾਵੇਂ ਨਹੀਂ ਨਾਮ ਜਪਣ ਵਾਲਾ। ਇਹ ਦੁਨੀਆ ਵਾ। ਇੱਕ ਵਿਦਵਾਨ ਦੀ ਮੈਂ ਗੱਲ ਪੜ੍ਹ ਰਿਹਾ ਸਾਂ। ਉਹ ਕਹਿੰਦਾ ਸੀ ਕੋਈ ਬੰਦੇ ਦਾ ਨਾਂ ਲਓ ਜਿਹਨੇ ਦੁਨੀਆ 'ਤੇ ਆ ਕੇ ਸਾਰੀ ਜ਼ਿੰਦਗੀ ਦੁੱਖ ਦਾ ਸਾਹਮਣਾ ਨਾ ਕੀਤਾ ਹੋਵੇ। ਫਿਰ ਉਹ ਕਹਿੰਦਾ ਬੰਦੇ ਦੀ ਗੱਲ ਛੱਡੋ ਕਿਸੇ ਅਵਤਾਰ ਕਿਸੇ ਗੁਰੂ ਪੀਰ ਪੈਗੰਬਰ ਦਾ ਨਾਂ ਲਵੋ ਜਿਹੜਾ ਦੁਨੀਆ 'ਤੇ ਆਇਆ ਸੀ ਅਤੇ ਉਹਨੂੰ ਕਦੀ ਮੁਸ਼ਕਲ ਨਾ ਪਈ ਹੋਵੇ। ਉਹ ਤਾਂ ਬੜੀ ਲੰਮੀ ਕਥਾ ਹੈ। ਉਹਨਾਂ ਨੇ ਸ਼੍ਰੀ ਰਾਮਚੰਦਰ ਜੀ ਤੋਂ ਸ਼ੁਰੂ ਕੀਤੀ ਕਿ ਤ੍ਰੇਤੇ ਯੁੱਗ ਦੇ ਅਵਤਾਰ ਦੁਨੀਆ 'ਤੇ ਆਏ ਅਤੇ ਜੰਗਲਾਂ 'ਚ ਰੁਲਦੇ ਫਿਰਦੇ ਸੀ। ਸੀਤਾ ਗਵਾਚ ਗਈ ਅਤੇ ਉੱਚੀ ਉੱਚੀ ਰੋਂਦੇ ਸੀ। ਉਹਨਾਂ ਦਾ ਰੋਣ ਸਾਰੇ ਸੰਸਾਰ ਨੇ ਸੁਣਿਆ। ਇੱਥੋਂ ਤੱਕ ਉਹਨਾਂ ਨੇ ਲਿਖ ਦਿੱਤਾ ਕਿ ਜੰਗਲਾਂ ਦੇ ਪਸ਼ੂਆਂ ਪੰਛੀਆਂ ਨੇ ਸ਼੍ਰੀ ਰਾਮਚੰਦਰ ਜੀ ਨੂੰ ਟਿਚਕਰਾਂ ਕੀਤੀਆਂ। ਭਾਈ ਗੁਰਦਾਸ ਜੀ ਨੇ ਆਖਿਆ ਨਾ ਕਿ ਰਾਮ ਰੇਖ ਮੇਟ ਨਿਸ ਪੀਆ ਸੰਗ ਪਾਵਈ। ਭਾਈ ਗੁਰਦਾਸ ਜੀ ਨੇ ਉਹ ਇੱਕ ਹਵਾਲਾ ਦੱਸਿਆ ਕਿ ਖੁੱਲ੍ਹੇ ਸੇ ਬੰਧਨ ਵਿਖੇ ਭਲਿਓ ਹੈ ਚੱਕਵੀ ਜਾਣਤੇ ਰਾਮ ਰੇਖ ਮੇਠ ਨਿਸ ਪੀਆ ਸੰਗ ਪਾਵਈ। ਉਹਨਾਂ ਨੇ ਗੱਲ ਦੱਸੀ ਹੈ। ਉਹ ਇਸ ਕਰਕੇ ਕਥਾ ਲਿਖੀ ਵੀ ਕਈ ਲੋਕ ਕਹਿੰਦੇ ਆ ਅਸੀਂ ਗੁਰੂ ਵਾਲੇ ਨਹੀਂ ਬਣ ਸਕਦੇ ਕਿਉਂਕਿ ਜਦੋਂ ਬਾਣਾ ਪਾ ਲਈਦਾ ਤਾਂ ਇੱਕ ਬੰਧਨ ਵਿੱਚ ਪੈਣਾ ਪੈਂਦਾ ਅਤੇ ਅਸੀਂ ਕਿਸੇ ਬੰਧਨ 'ਚ ਨਹੀਂ ਪੈਣਾ ਚਾਹੁੰਦੇ ਅਸੀਂ ਇੱਦਾਂ ਹੀ ਚੰਗੇ ਹਾਂ ਖੁੱਲ੍ਹੇ ਡੁੱਲੇ। ਭਾਈ ਗੁਰਦਾਸ ਜੀ ਕਹਿੰਦੇ ਆ ਨਹੀਂ ਨਹੀਂ ਖੁੱਲ੍ਹੇ ਨਹੀਂ ਰਹਿਣਾ। ਗੁਰੂ ਕੀ ਮਰਜ਼ਾਦਾ ਦਾ ਜਿਹੜਾ ਬੜਾ ਹੀ ਮਿੱਠਾ ਜਿਹਾ ਬੰਧਨ ਵਾ ਨਾ ਇਹਨੂੰ ਪਾ ਲਓ ਇਹ ਚੰਗੀ ਗੱਲ ਵਾ। ਇਹ ਬੰਧਨ ਬੜਾ ਮਿੱਠਾ ਪਿਆਰਾ ਵਾ। ਜਿਹੜਾ ਇਹ ਬੰਧਨ ਵਿੱਚ ਪਾਵੇਗਾ ਪਤਾ ਉਹਨੂੰ ਕਿੱਦਾਂ ਸੁੱਖ ਮਿਲੂਗਾ। ਭਾਈ ਗੁਰਦਾਸ ਜੀ ਕਹਿੰਦੇ ਨੇ ਜਦੋਂ ਸ਼੍ਰੀ ਰਾਮਚੰਦਰ ਜੀ ਜੰਗਲਾਂ ਵਿੱਚ ਸੀ ਅਤੇ ਸੀਤਾ ਲੈ ਗਿਆ ਦਸਰੋ ਉਹ ਰਾਵਣ ਲੈ ਗਿਆ ਸੀਤਾ ਨੂੰ ਅਤੇ ਜੰਗਲ ਵਿੱਚ ਲੱਭਦੇ ਫਿਰਦੇ ਅਤੇ ਰੋਂਦੇ ਸੀ ਉੱਚੀ ਉੱਚੀ ਅਤੇ ਦਿਨੇ ਤਾਂ ਰੋਂਦੇ ਰਹੇ ਅਤੇ ਰਾਤ ਨੂੰ ਰਾਮ ਸਾਰੀ ਦੁਨੀਆ ਸੌਂ ਗਈ ਅਤੇ ਰਾਤ ਨੂੰ ਰਾਮ ਜੀ ਉੱਥੇ ਹੋਕੇ ਮਾਰਨ ਜੰਗਲ ਵਿੱਚ ਅਤੇ ਮਹਾਰਾਜ ਉੱਥੇ ਫਿਰ ਉਹ ਤਾਂ ਕਰਕੇ ਪੰਕਤੀ ਲਿਖੀ ਹੈ। ਉਸ ਰੁੱਖ ਦੇ ਉੱਤੇ ਸੁੱਤੇ ਸੀ ਚੱਕਵੀ ਅਤੇ ਚੱਕਵਾ ਪੰਛੀ ਦੋ ਅਤੇ ਜਦੋਂ ਰਾਮਚੰਦਰ ਜੀ ਹੋਕੇ ਮਾਰਨ ਅਤੇ ਉਹ ਚੱਕਵੀ ਟਿਚਕਰ ਕਰਕੇ ਕਹਿੰਦੀ ਆ ਆਪਣਾ ਟੱਬਰ ਤੇ ਇਹਦੇ ਕੋਲੋਂ ਸੰਭਾਲਿਆ ਨਹੀਂ ਗਿਆ ਅਤੇ ਸਾਨੂੰ ਵੀ ਆਰਾਮ ਨਾਲ ਬਹਿਣ ਨਹੀਂ ਦਿੰਦਾ ਉਹਦੇ ਮਨ ਦੀ ਆਵਾਜ਼ ਸੀ। ਅਤੇ ਜਦੋਂ ਉਹਨੇ ਇੱਦਾਂ ਖੁਸ਼ੀ ਨਾਲ ਉਹ ਬੋਲੀ ਵੀ ਆਪਣਾ ਸਾਂਭਿਆ ਨਹੀਂ ਗਿਆ ਪਰਿਵਾਰ ਤੇ ਕਿਸੇ ਨੂੰ ਵੀ ਨਹੀਂ ਬਹਿਣ ਦਿੰਦਾ ਅਤੇ ਫਿਰ ਉਦਣ ਫਿਰ ਰਾਮ ਜੀ ਨੇ ਆਖਿਆ ਕਿ ਤੂੰ ਮੇਰੇ ਵੱਲ ਵੇਖ ਕੇ ਮਖੌਲ ਕੀਤਾ ਮੈਨੂੰ ਮੇਰੇ ਵੱਲ ਮੇਰੇ ਦੁੱਖ 'ਤੇ ਤੂੰ ਟਿਚਕਰ ਕੀਤੀ ਆ ਕੋਈ ਗੱਲ ਨਹੀਂ ਅੱਜ ਤੋਂ ਬਾਅਦ ਰਾਤ ਦਿਨ ਚੜੂਗਾ ਅਤੇ ਤੈਨੂੰ ਤੇਰਾ ਪਤੀ ਦਿਹੂਗਾ ਰਾਤ ਪਊਗੀ ਅਤੇ ਤੂੰ ਇੰਨੀ ਅੰਨੀ ਹੋ ਜਾਏਗੀ ਵੀ ਤੇਰਾ ਮਾਲਕ ਤੇਰੇ ਲਾਗੇ ਵੀ ਹੋਊਗਾ ਤੇਰੀ ਨਜ਼ਰ ਹੀ ਨਹੀਂ ਪਊਗਾ। ਜਦੋਂ ਉਹਨਾਂ ਨੇ ਇਹ ਗੱਲ ਆਖੀ ਤਾਂ ਇੱਦਾਂ ਹੀ ਹੋਇਆ। ਉਸ ਦਿਨ ਤੋਂ ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀਆਂ ਹੋਈਆਂ ਪੰਕਤੀਆਂ ਗੁਰੂ ਨਾਨਕ ਦੇਵ ਜੀ ਨੇ ਵੀ ਉਹ ਫਿਰ ਜ਼ਿਆਦਾ ਸਮਾਂ ਲੱਗ ਜਾਏਗਾ। ਭਾਈ ਗੁਰਦਾਸ ਜੀ ਕਹਿੰਦੇ ਨੇ ਸ਼ਾਮਾਂ ਪੈਂਦੀਆਂ ਨੇ ਮਾੜੀ ਮੋਟੀ ਆਪਣੇ ਜੀ ਜੀਆਂ ਨੂੰ ਸਾਰੇ ਦੇਖਦੇ ਆ ਪਰ ਚੱਕਵੀ ਨੂੰ ਚੱਕਵਾ ਬਿਲਕੁਲ ਨਹੀਂ ਦਿਖਦਾ ਭਾਵੇਂ ਲਾਗੇ ਹੋਵੇ। ਉਹ ਸੂਰਜ ਦੇ ਤਰਲੇ ਕਰਦੀ ਰਹਿੰਦੀ ਆ ਵੀ ਸੂਰਜ ਚੜ੍ਹੇ ਤਾਂ ਮੈਨੂੰ ਮੇਰਾ ਪਤੀ ਦੇਹੇ ਅਤੇ ਸੂਰਜ ਨੂੰ ਵੀ ਨਮਸਕਾਰ ਕਰਦੀ ਆ ਵੀ ਤੂੰ ਧੰਨ ਵਾ ਤੇਰੇ ਕਰਕੇ ਲੋ ਹੋਈ ਅਤੇ ਮੇਰਾ ਮਾਲਕ ਮੈਨੂੰ ਦਿਖਿਆ। ਹੁਣ ਭਾਈ ਗੁਰਦਾਸ ਜੀ ਅੱਗੋਂ ਇੰਝ ਲਿਖਦੇ ਆ ਵੀ ਉਹ ਜਿਹੜਾ ਸਰਾਪ ਸੀ ਨਾ ਉਹ ਅੱਜ ਵੀ ਪਿਆ ਹੋਇਆ ਕਿਹਨਾਂ ਨੂੰ ਜਿਹੜੇ ਜੰਗਲ ਵਿੱਚ ਚੱਕਵੀ ਅਤੇ ਚੱਕਵੇ ਰਹਿੰਦੇ ਖੁੱਲ੍ਹੇ ਫਿਰਦੇ ਆ ਜਿਹੜੇ ਉਡਾਰੀਆਂ ਮਾਰਦੇ ਆ ਅਤੇ ਸ਼ਾਮ ਨੂੰ ਉਹਨੂੰ ਆਪਣਾ ਮਾਲਕ ਦੇਣੋਂ ਹਟ ਜਾਂਦਾ ਅਤੇ ਉਹ ਦੁਖੀ ਹੋ ਜਾਂਦੀ ਆ। ਪਰ ਉਹ ਕਹਿੰਦੇ ਆ ਜਿਹਨਾਂ ਲੋਕਾਂ ਨੇ ਅਮੀਰਾਂ ਨੇ ਆਪਣੇ ਘਰਾਂ ਵਿੱਚ ਪਿੰਜਰੇ ਰੱਖੇ ਆ
उस पिंजरे दे विच उन्हां ने चकवी ते चकवा पाया होया। लोकी जिवें पंछी रखदे, कोई तोता रखदा, कोई कबूतर रखदा, कोई कुक्कड़ रखदा, कोई कुछ रखदा। हुण कोई कुक्कड़ ही ना रखण लग पे। मैं एक विचार ही दस लगा आप नूं कि वह जिन्हां लोकां ने चकवी ते चकवे अपने शौक वास्ते घरां विच पिंजरे च पाए आ ना, ते भाई गुरदास जी कहिंदे जिहड़े ते फिरदे आ खुले, वह जदों शाम पैंदी सूरज डुबदा चकवी नूं अपना पति नहीं दिखदा, वह दुखी रहिंदी सारी रात, उन्हूं मुड़ के नींद नहीं आउंदी, दिन चढ़दा ते पति दिखदा। पर जिन्हां ने चकवी ते चकवा पिंजरे च पा के बंधन विच पा के ते अपने घर लिआंदा, ते उहनां दे घर जगदा सी दीवा, अज जगदे आ बल्ब, उहनां दे दीवे करके नेरा लागे नहीं आउंदा। ते उह कहिंदी आ बाहर खुले ते उड्डण नालों आ पिंजरा सौ गुणा चंगा, क्योंकि मेरा मालक ते दिखदा ना मैनूं। वाहिगुरू। आ मैं दसना चाहुंदा सां भी लोकी कहिंदे आ भी गुरु वाले बणीए ते बंधन पैंदा, ते भाई गुरदास जी कहिंदे बंधन पा लो, ये बंधन चंगे आ क्योंकि इस बंधन दे नाल तुहानूं कोई नखसमा नहीं कहूगा, तुसी सारियां रूहां खसम वालियां हो जाऊगियां। जिहड़ियां जिहड़ियां खसम वालियां हो जांदियां ने, गुरु अमरदास जी महाराज जो अज कहिंदे ने अंतर प्रगास हर नाम त्यावै, वह जिहड़े जुड़े रहिंदे ने उहनां दे अंदर एक दिन चानण ते प्रकाश, मालक दी हजूरी उहनां नूं सदा नेड़े दिखदी रहिंदी है जी। रहाउ हर तन गूढ़ाए तन पिर होए, ये हर रंग गूढ़ा तन पिर होए। मारे कहिंदे ने ये नाम जपणिया इन्ना गाढ़ा रंग चढ़दा है कि हनेरा मुक जांदा बिलकुल, ते तन पिर दा, तन दा भाव आ इस्त्री, पिर दा भाव आ पति, इस्त्री ते पति कठे हो जांदे आ, भाव के आत्मा ते परमात्मा दोवें कठे हो जांदे आ जे को गुरु का बचन मन के नाम जपे। शांत शिंगारे रवे प्रभ सोए, महाराज सच्चे पातशाह जी कहिंदे ने ये चीजां फिर उन्हां नूं प्राप्त हुंदियां ने, मालक अगो उन्हां ते खुश हुंदा जिन्हां दा शिंगार सही होवे। कोई व्याही गई आ लड़की, वह लड़की सोने कपड़े पाए आ, शिंगार कीता, कादे वास्ते किया शिंगार, मिलन कह ताई अपने मालक दे मलाप करके शिंगार कीता भी मैं उन्हूं चंगी लगा। मारे कहिंदे ने इदां ही धर्म दी दुनिया विच जिहड़े गुरमुख लोक ने उन्होंने अपनी आत्मा का शिंगार एडे सोहने ढंग नाल कीता हुंदा भी करता पुरख उन्हां वल वेख के ते खुश हो जांदा, रीझ जांदा। कादा शिंगार गुरमुख दे कोल हुंदा, शांत शिंगार रावै प्रभ सोए, शांति दा, निम्रता दा, गुरमुखां ने निम्रता दा शिंगार कीता हुंदा, इस निम्रता वल वेख के ते मालक इन्हां ते खुश हो जांदा, रीझ जांदा है जी। हमें विच प्रभ कोहे न पाए, जिहदे अंदर निम्रता ना होवे, हंकारिया होया बंदा उहदे वी गल पैंदा, उहदे वी गल पैंदा, मूंह विचों बोलण दी जाच नहीं, ਉਹਦਾ ਵੀ ਦਿਲ ਦਿਖਾਉਂਦਾ, ਉਹਦਾ ਵੀ ਦਿਲ ਦਿਖਾਉਂਦਾ। ਮਾਰੇ ਕਹਿੰਦੇ ਇਹੋ ਜਿਹੇ ਬੰਦੇ ਨੂੰ ਕਦੀ ਵੀ ਰੱਬ ਦੀ ਖੁਸ਼ੀ ਨਹੀਂ ਮਿਲਦੀ, ਜਿਹੜੇ ਬੰਦੇ ਨੂੰ ਬੋਲਣ ਦੀ ਜਾਚ ਨਹੀਂ, ਜਿਹੜੇ ਬੰਦੇ ਨੂੰ ਸਮਾਜ ਵਿੱਚ ਵਿਚਰਨ ਦੀ ਜਾਚ ਨਹੀਂ, ਉਹਨੂੰ ਕਦੀ ਵੀ ਖੁਸ਼ੀ ਪ੍ਰਾਪਤ ਨਹੀਂ ਹੁੰਦੀ। ਮੁੱਲ ਭੁਲਾਏ ਜਨਮ ਗਵਾਏ, ਜਿਹਦੀ ਜ਼ਬਾਨ ਹੀ ਕੰਟਰੋਲ ਵਿੱਚ ਨਹੀਂ, ਮਾਰੇ ਕਹਿੰਦੇ ਉਹ ਤੇ ਮੁੱਢ ਤੋਂ ਹੀ ਭੁੱਲ ਗਿਆ, ਉਹਨੇ ਅੱਗੋਂ ਕੀ ਕਰਨਾ ਵਾ। ਗੱਲ ਤੇ ਜੋ ਵੀ ਆ ਨਾ, ਉਹ ਅੱਖਰਾਂ ਤੇ ਟਿੱਕੀ ਹੋਈ ਆ ਨਾ, ਅੱਖਰਾਂ ਨਾਲ ਸਨਮਾਨ ਆ, ਅੱਖਰਾਂ ਨਾਲ ਅਪਮਾਨ ਆ, ਅੱਖਰਾਂ ਦੇ ਨਾਲ ਆਦਰ ਆ, ਅੱਖਰਾਂ ਦੇ ਨਾਲ ਨਿਰਾਦਰ ਆ। ਜਦੋਂ ਵੀ ਅਸੀਂ ਬੋਲਾਂਗੇ ਜ਼ਬਾਨ ਸ਼ੁਰੂ ਕਰਦੀ ਹੈ, ਜੋ ਵੀ ਕਰਦੀ ਹੈ ਰੱਬ ਦੇ ਨਾਲ ਮਿਲਾਪ ਜਿਹੜਾ ਉਹ ਜ਼ਬਾਨ ਸ਼ੁਰੂ ਕਰਾਉਂਦੀ ਹੈ। ਜਦੋਂ ਬੰਦੇ ਨੇ ਕਿਸੇ ਨੂੰ ਆਓ ਜੀ, ਜਿਹੜਾ ਬੰਦਾ ਕਦੀ ਨਹੀਂ ਬੋਲਿਆ ਆਓ ਜੀ ਆਖੋ, ਤੇ ਮਾਰੇ ਕਹਿੰਦੇ ਨੇ ਹਰ ਇੱਕ ਦਾ ਮਨ ਨੀਵਾਂ ਹੋ ਜਾਂਦਾ, ਹਰ ਇੱਕ ਦਾ ਮਨ। ਤੇ ਗਰੀਬ ਨਵਾਜ਼ ਜੀ ਕਹਿੰਦੇ ਨੇ ਸਭ ਕੁਝ ਬੋਲੀ ਤੇ ਅੱਖਰਾਂ ਤੇ ਟਿਕਿਆ ਹੋਇਆ, ਅੱਖਰੀ ਨਾਮ, ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣਗਾਹ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਯੋਗ। ਸੰਯੋਗ ਦਾ ਭਾਵ ਤੇ ਆਪ ਸਭ ਜਾਣਦੇ, ਸੰਯੋਗ ਦਾ ਭਾਵ ਹੁੰਦਾ ਮੇਲ ਹੋ ਜਾਣਾ, ਮਿਲਾ। ਇਹਨਾਂ ਅੱਖਰਾਂ ਤੇ ਸਭ ਕੁਝ ਟਿਕਿਆ ਹੋਇਆ, ਜਿੱਦਾਂ ਦੇ ਅੱਖਰ ਬੋਲਣਗੇ। ਸਾਡੇ ਟੀਚਰ ਕਹਿੰਦੇ ਹੁੰਦੇ ਸੀ ਜਦੋਂ ਅਸੀਂ ਨਿੱਕੇ ਹੁੰਦੇ ਪੜ੍ਹਦੇ ਸਕੂਲ, ਉਹ ਕਹਿੰਦੇ ਹੁੰਦੇ ਸੀ ਬੋਲੋ ਧਿਆਨ ਨਾਲ, ਕਿਉਂਕਿ ਇਹ ਜ਼ਬਾਨ ਜਿਹੜੀ ਆ ਨਾ ਇਹ ਬੋਲ ਕੇ ਅੰਦਰ ਵੜ ਜਾਂਦੀ ਹੈ, ਅਤੇ ਜੇ ਮਾੜਾ ਬੋਲੋ ਤਾਂ ਚਪੇੜਾਂ ਮੂੰਹ 'ਤੇ ਪੈਂਦੀਆਂ ਨੇ। ਜ਼ਬਾਨ ਦੇ ਉੱਤੇ ਕਿਸੇ ਦੀ ਚਪੇੜ ਨਹੀਂ ਵੱਜਦੀ, ਅਤੇ ਮਰਵਾਉਂਦੀ ਜ਼ਬਾਨ ਵਾ। ਜ਼ਬਾਨ ਬੋਲ ਕੇ ਅੰਦਰ ਵੜ ਜਾਂਦੀ, ਅੱਜ ਤੱਕ ਕਿਸੇ ਦੀ ਵੀ ਕੋਈ ਚਪੇੜ ਜਾਂ ਧੱਫਾ ਜ਼ਬਾਨ 'ਤੇ ਨਹੀਂ ਵੱਜਦਾ, ਉਹ ਵੱਜਦੇ ਮੂੰਹ 'ਤੇ ਨੇ। ਅਤੇ ਜਦੋਂ ਜ਼ਬਾਨ ਕਿਸੇ ਨੂੰ ਚੰਗਾ ਬੋਲਦੀ ਆ, ਕੋਈ ਰੱਬ ਦੀ ਕਥਾ ਕਰਦਾ, ਕੋਈ ਰੱਬ ਦਾ ਕੀਰਤਨ ਕਰਦਾ, ਕੋਈ ਰੱਬ ਦੀ ਬਾਣੀ ਪੜ੍ਹਦਾ,
ਉਹ ਵੀ ਪੜਦਾ ਜ਼ਬਾਨ ਨਾਲ, ਜ਼ਬਾਨ ਫਿਰ ਅੰਦਰ ਵੜ ਜਾਂਦੀ ਹੈ ਤੇ ਸਰੋਪੇ ਇਸ ਮੂੰਹ ਦੇ ਉੱਤੋਂ ਦੀ ਸਿਰ ਤੇ ਗੱਲ ਨੂੰ ਪੈਂਦੀ। ਵਾਹਿਗੁਰੂ। ਤਾਂ ਕਰਕੇ ਗਰੀਬਨ ਵਾਸ ਜੀ ਕਹਿੰਦੇ ਨੇ, ਹਉਮੈ ਵਿੱਚ ਪ੍ਰਭ ਪਾਏ ਨਾ ਕੋਏ, ਮੂਲੋਂ ਭੁੱਲਾ ਜਨਮ ਗਵਾਏ। ਹੰਕਾਰਿਆ ਬੰਦਾ ਆਪਣਾ ਜਨਮ ਗਵਾ ਕੇ ਚੱਲਿਆ ਜਾਂਦਾ ਹੈ ਜੀ। ਗੁਰ ਤੇ ਸ਼ਾਂਤ ਸਹਿਜ ਸੁਖ ਬਾਣੀ, ਇਹ ਨਿਮਰਤਾ ਆਦਿਕ ਜੇ ਸਾਰੇ ਗੁਣ ਚਾਹੀਦੇ ਨੇ ਤੇ ਗੁਰੂ ਕੀ ਬਾਣੀ ਨੂੰ ਪੜ੍ਹੋ, ਸੁਣੋ, ਵਿਚਾਰੋ, ਇਹ ਅੰਮ੍ਰਿਤ ਹੈ, ਇਹ ਅੰਮ੍ਰਿਤ ਜ਼ਰੂਰ ਹਿਰਦੇ ਵਿੱਚ ਵਸੇਗਾ। ਸੇਵਾ ਸੱਚ ਨਾਮ ਸਮਣੀ, ਮਾਰੇ ਕਹਿੰਦੇ ਨੇ ਬਾਣੀ ਪੜ੍ਹਨੀ ਤੇ ਬਾਣੀ ਦੀ ਵਿਚਾਰ ਕਰਨੀ ਇਹ ਸੱਚੀ ਸੇਵਾ ਹੈ, ਕਿਉਂਕਿ ਜਿਹੜੀ ਅਕਲ ਗੁਰਬਾਣੀ ਦੇ ਸਕਦੀ ਆ ਉਹ ਹੋਰ ਨਹੀਂ ਕੋ ਦੇ ਸਕਦਾ, ਇਹ ਗੁਰੂ ਸਾਹਿਬ ਜੀ ਦੱਸ ਰਹੇ ਹਨ। ਸ਼ਬਦ ਮਿਲੇ ਪ੍ਰੀਤਮ ਸਦਾ ਧਿਆਈ, ਕਿਉਂਕਿ ਜਿਹੜੇ ਪ੍ਰੀਤਮ ਪਤੀ ਵਾਹਿਗੁਰੂ ਜੀ ਨੂੰ ਮਿਲਣਾ ਵਾ ਉਹ ਵੀ ਉਹ ਮਿਲਣਗੇ ਜਿਹੜੇ ਸ਼ਬਦ ਦੇ ਰਾਹੀਂ ਮਿਲਣਗੇ। ਗੱਲੀ ਬਾਤੀ ਕਿਸੇ ਕੋਲੋਂ ਨਹੀਂ ਮਿਲਿਆ ਜਾਏਗਾ, ਜਿਹੜਾ ਸ਼ਬਦ ਦੀ ਕਮਾਈ ਕਰੇਗਾ ਉਹ ਸੌਖੇ ਤੇ ਸਹਿਜ ਤਰੀਕੇ ਦੇ ਨਾਲ ਮਿਲ ਪਵੇਗਾ। ਸਾਚੇ ਨਾਮ ਵਡਿਆਈ ਪਾਏ, ਸ਼ਬਦ ਦੀ ਕਿਰਪਾ ਦੇ ਨਾਲ ਅੰਦਰੋਂ ਨਾਮ ਚੱਲ ਜਾਏਗਾ ਤੇ ਜਿਨ੍ਹਾਂ ਦਾ ਨਾਮ ਚੱਲ ਗਿਆ ਮਹਾਰਾਜ ਕਹਿੰਦੇ ਦਰਗਾਹ ਦੇ ਵਿੱਚ ਉਹਨਾਂ ਨੂੰ ਬਹੁਤ ਵਡਿਆਈ ਮਾਣ ਸਤਿਕਾਰ ਪ੍ਰਾਪਤ ਹੋਵੇਗਾ ਜੀ। ਆਪੇ ਕਰਤਾ ਜੁਗ ਜੁਗ ਸੋਏ, ਫਿਰ ਪਤਾ ਲੱਗੇਗਾ ਕਿਤੇ ਜਾ ਕੇ ਅਜੇ ਤੇ ਲੋਕੀ ਕਰਦੇ ਅਸੀਂ ਕੱਖ ਨਹੀਂ। ਵੇਖੋ ਕਿੱਡੀ ਉਲਟੀ ਰੀਤ ਆ, ਮਹਾਰਾਜ ਨੇ ਪਹਿਲਾਂ ਲਿਖ ਦਿੱਤਾ ਵੀ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਉਹ ਇਸ ਕਰਕੇ ਲਿਖਿਆ ਜਿਹੜੇ ਸੰਸਾਰੀ ਲੋਕ ਨੇ ਪੱਲੇ ਉਹਨਾਂ ਦੇ ਕੱਖ ਨਹੀਂ ਗਾ, ਪਰ ਜਿੱਥੇ ਖਲੋਣਗੇ ਉਹ ਆਖਣਗੇ ਸਾਡੇ ਵਰਗਾ ਕੋਈ ਨਹੀਂ, ਸਾਡੇ ਵਰਗਾ ਕੋਈ ਨਹੀਂ। ਤੇ ਜਿਹੜੇ ਭਗਤ ਲੋਕ ਨੇ ਉਹਨਾਂ ਦੀਆਂ ਝੋਲੀਆਂ ਭਰੀਆਂ ਨੇ ਰੱਬੀ ਬਰਕਤ ਨਾਲ, ਤੇ ਉਹ ਜਦੋਂ ਬੋਲਦੇ ਆ ਉਹ ਕਹਿੰਦੇ ਸਾਡੇ ਪੱਲੇ ਕੱਖ ਨਹੀਂ, ਸਾਡੇ ਪੱਲੇ ਕੱਖ ਨਹੀਂ, ਅਸੀਂ ਬੜੇ ਮਾੜੇ ਹਾਂ। ਤੇ ਦੱਸੋ ਇਹਨਾਂ ਦੀ ਵਿਚਾਰ ਹੀ ਨਹੀਂ ਰਲਦੀ ਤੇ ਇਹਨਾਂ ਦੀ ਸਾਂਝ ਕਿੱਦਾਂ ਰਲੂਗੀ? ਭਗਤ ਕੁਝ ਹੋਰ ਬੋਲਦੇ ਨੇ, ਦੁਨੀਆਂਦਾਰ ਕੁਝ ਹੋਰ ਬੋਲਦੇ ਨੇ। ਜਦੋਂ ਦੁਨੀਆਂਦਾਰ ਤੇ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਸਾਡੇ ਵਰਗਾ ਕੋਈ ਨਹੀਂ, ਤੇ ਭਗਤ ਬੋਲਦੇ ਆ ਜਿਹਨਾਂ ਦੇ ਅੰਦਰ ਨਾਮ ਚੱਲ ਜਾਂਦਾ, ਕਹਿੰਦਾ ਆਪੇ ਕਰਤਾ ਜੁਗ ਜੁਗ ਸੋਏ, ਅਸੀਂ ਕੱਖ ਨਹੀਂ ਕੀਤਾ। ਉਹ ਜਿਹੜਾ ਸਦਾ ਦੁਨੀਆਂ ਦੀ ਸੰਭਾਲ ਕਰਦਾ ਆ ਰਿਹਾ ਉਹਦੀ ਕਿਰਪਾ ਨਾਲ ਹੀ ਕਥਾ ਹੋਈ ਆ ਤੇ ਉਹਦੀ ਕਿਰਪਾ ਨਾਲ ਹੀ ਕਥਾ ਸੁਣੀ ਗਈ ਆ, ਉਹਦੀ ਕਿਰਪਾ ਨਾਲ ਹੀ ਅੰਮ੍ਰਿਤ ਵੇਲੇ ਉੱਠੇ ਹਾਂ, ਉਹਦੀ ਕਿਰਪਾ ਨਾਲ ਹੀ ਸੰਗਤ ਵਿੱਚ ਆਏ ਹਾਂ। ਅਸੀਂ ਕੁਝ ਨਹੀਂ ਕਰਦੇ, ਇਹ ਭਗਤ ਦੇ ਮੂੰਹ ਦੇ ਬੋਲ ਹੁੰਦੇ ਹਨ। ਨਦਰ ਕਰੇ ਮਿਲਾਵਾ ਹੋਏ, ਕਿਉਂਕਿ ਉਹ ਗੁਰਮੁਖ ਕਹਿੰਦਾ ਵੀ ਜਿੰਨਾ ਚਿਰ ਗੁਰੂ ਮੇਹਰ ਦੀ ਨਜ਼ਰ ਨਾ ਕਰੇ ਤੇ ਕੋਈ ਬੰਦਾ ਮਿਲ ਹੀ ਨਹੀਂ ਸਕਦਾ ਸੰਗਤ ਵਿੱਚ। ਮਹਾਰਾਜ ਵੀ ਇੰਝ ਹੀ ਕਹਿੰਦੇ ਵੀ ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ, ਆਪੇ ਹੀ ਲਿਆਉਣ ਵਾਲਾ ਤੇ ਆਪੇ ਹੀ ਇਹਨਾਂ ਨੂੰ ਤੋਰਨ ਵਾਲਾ। ਜਿਹੜੇ ਗੁਰਮੁਖ ਲੋਕ ਨੇ ਉਹਨਾਂ ਦੇ ਅੰਦਰੋਂ ਇਹ ਆਵਾਜ਼ ਆਉਂਦੀ ਆ ਵੀ ਉਹਦੀ ਮਿਹਰ ਦੀ ਨਜ਼ਰ ਨਾਲ ਮਿਲਾਪ ਹੋਇਆ ਹੈ ਜੀ। ਗੁਰਬਾਣੀ ਤੇ ਹਰ ਮਨ ਵਸਾਏ, ਭਈ ਤੇਰੇ ਤੇ ਕੀ ਮਿਹਰ ਦੀ ਨਜ਼ਰ ਹੋਈ ਸੀ ਸਾਨੂੰ ਵੀ ਦੱਸ। ਤੇ ਉਹ ਗੁਰਸਿੱਖ ਅੱਗੋਂ ਕਹਿੰਦਾ ਵੀ ਗੁਰਬਾਣੀ ਤੇ ਹਰ ਮਨ ਵਸਾਏ, ਗੁਰਬਾਣੀ ਪੜ੍ਹੀ ਆ ਔਰ ਇਸ ਗੁਰਬਾਣੀ ਨੇ ਕਿਰਪਾ ਕੀਤੀ ਆ ਵੀ ਮਨ ਦੇ ਵਿੱਚ ਦੁਨੀਆਦਾਰੀ ਦੇ ਫੁਰਨੇ ਨਿਕਲ ਗਏ ਨੇ ਤੇ ਇਹਦੇ ਅੰਦਰ ਵਸ ਗਿਆ ਹੈ ਜੀ ਸਤਨਾਮ ਸ੍ਰੀ ਵਾਹਿਗੁਰੂ। ਇਹ ਹੁਣ ਵੱਡੀ ਕਿਰਪਾ ਹੋਈ ਹੈ ਜੀ। ਨਾਨਕ ਸਾਚ ਰਤੇ ਪਬ ਆਪ ਮਿਲਾਏ, ਮਹਾਰਾਜ ਕਹਿੰਦੇ ਨੇ ਆਪੇ ਹੀ ਉਹ ਰੰਗਣ ਵਾਲਾ ਹੈ, ਆਪੇ ਹੀ ਉਹ ਮਿਲਾਉਣ ਵਾਲਾ, ਆਪੇ ਸਾਜੇ, ਆਪੇ ਰੰਗੇ, ਆਪੇ ਨਦਰ ਕਰੇ, ਕਿਸੇ ਬੰਦੇ ਦੇ ਹੱਥ ਵਿੱਚ ਕੁਝ ਨਹੀਂ। ਇਹ ਕਿੰਨੇ ਆਖਿਆ ਹੈ? ਜਿਹੜਾ ਰੰਗਿਆ ਗਿਆ ਵਾ, ਮੈਂ ਫਿਰ ਕਲੀਅਰ ਕਰਦਾ, ਇਹ ਕਿੰਨੇ ਗੱਲ ਆਖੀ ਆ ਵੀ ਉਹ ਆਪੇ ਰੰਗਦਾ, ਅਸੀਂ ਨਹੀਂ ਕੁਝ ਵੀ ਕਰਦੇ। ਜਿਹੜਾ ਰੰਗਿਆ ਗਿਆ ਇਹਨੂੰ ਕੋਈ ਦਲਿੱਦਰ ਪਾ ਕੇ ਬਹਿ ਗਏ ਨੇ ਬਹੁਤੇ ਲੋਕ, ਇਹ ਪੰਕਤੀ ਪੜ੍ਹ ਕੇ ਵੀ ਆਪੇ ਸਾਜੇ, ਆਪੇ ਰੰਗੇ, ਆਪੇ ਨਦਰ ਕਰੇ, ਉਹ ਆਪੇ ਹੀ ਕਰੂਗਾ ਜਦੋਂ ਕਰੂਗਾ, ਅਸੀਂ ਨਹੀਂ ਅੰਮ੍ਰਿਤ ਵੇਲੇ ਉੱਠਣਾ, ਉਹ ਆਪੇ ਹੀ ਠਾਲੂਗਾ। ਤੇ ਤੈਨੂੰ ਬਾਹਾਂ ਫੜ ਕੇ ਤੇਰੀ ਹਿੱਕ ਤੇ ਗੋਡਾ ਕਿਹਨੇ ਰੱਖਿਆ ਵੀ ਹੁਣ ਉੱਠੀ ਨਾ? ਅੱਛਾ, ਉਹ ਆਪੇ ਹੀ ਨਸ਼ਾ ਛਡਾਊਗਾ ਤੇ ਛੱਡਾਂਗੇ, ਅਸੀਂ ਨਹੀਂ ਹੁਣ ਛੱਡ ਸਕਦੇ। ਤੇ ਦੱਸੋ ਵੀ ਤੇਰੇ ਘਰ ਕਿੱਦਣ ਲੈਣ ਗਿਆ, ਦੇਣ ਗਿਆ ਸੀ ਤੈਨੂੰ ਨਸ਼ਾ? ਇਹ ਦਲਿੱਦਰੀਆਂ ਨੇ ਇਸ ਦਲਿੱਦਰ ਨੂੰ ਵਧਾ ਲਿਆ ਜਦੋਂ, ਪਰ ਇਹ ਪੰਕਤੀ ਸਾਰਿਆਂ ਵਾਸਤੇ ਨਹੀਂ ਗੀ, ਇਹ ਪੰਕਤੀ ਆ ਪਹੁੰਚੇ ਹੋਏ ਗੁਰਮੁਖਾਂ ਦੀ, ਜਿਨ੍ਹਾਂ ਦਾ ਹੱਥ ਦਰਗਾਹ ਵਿੱਚ ਪੈ ਗਿਆ। ਉਹਨਾਂ ਨੂੰ ਸੰਸਾਰ ਦੇ ਲੋਕਾਂ ਨੇ ਪੁੱਛਿਆ ਵੀ ਤੁਸੀਂ ਕਿੱਦਾਂ ਪਹੁੰਚ ਗਏ ਜੇ, ਕੋਈ ਤਰੀਕਾ ਸਾਨੂੰ ਵੀ ਦੱਸੋ। ਉਹਨਾਂ ਨੇ ਫਿਰ ਆਖਿਆ ਵੀ ਅੰਮ੍ਰਿਤ ਵੇਲੇ ਉੱਠੋ, ਬਾਣੀ ਪੜ੍ਹੋ, ਨਾਮ ਜਪੋ, ਜਦੋਂ ਸਭ ਕੁਝ ਕਰੋਗੇ ਤੁਹਾਨੂੰ ਆਪੇ ਆਪ ਹੀ ਪਤਾ ਲੱਗ ਜੂਗਾ ਵੀ ਅਸੀਂ ਕੱਖ ਨਹੀਂ ਕਰਨ ਵਾਲੇ, ਜੋ ਕਰਨ ਵਾਲਾ ਮਾਲਕ ਆਪੇ ਹੀ ਆ।
ਇਹ ਹੰਕਾਰ ਤੋਂ ਬਚਣ ਵਾਸਤੇ ਪੰਕਤੀ ਆ ਵੀ ਅਸੀਂ ਕੱਖ ਨਹੀਂ ਕਰਦੇ ਪਰ ਕਰਨਾ ਆਪੇ ਹੀ ਪੈਣਾ ਸਭ ਕੁਛ। ਹਰ ਇੱਕ ਨੂੰ ਉੱਠਣਾ ਪੈਣਾ, ਹਰ ਇੱਕ ਨੂੰ ਕਮਾਈ ਕਰਨੀ ਪੈਣੀ, ਕਿਸੇ ਨੇ ਕਿਸੇ ਵਾਸਤੇ ਕੱਖ ਨਹੀਂ ਕਰਨਾ। ਗੁਰੂ ਕਿਰਪਾ ਕਰੇ, ਸਭ ਦੀ ਹਾਜ਼ਰੀ ਪ੍ਰਵਾਨ ਹੋਵੇ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ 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 ਜੀ ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ ਵਾਹਿਗੁਰੂ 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 ਜੀ। ਸੰਤ ਜਨਾ ਮਿਲ ਹਰ ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁੱਖ ਗਵਾਇਓ। ਕੋਟ ਜਨਮ ਕੇ ਦੁੱਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ। ਜੋ ਚਾਹਤ ਸੋਈ ਮਨ ਪਾਇਓ। ਕਰ ਕਿਰਪਾ ਹਰ ਨਾਮ ਦੇਵਾਇਓ। ਕਰ ਕਿਰਪਾ ਹਰ ਨਾਮ ਦੇਵਾਇਓ। ਸਰਬ ਸੁਖ ਹਰ ਨਾਮ ਵਡਾਈ। ਸਰਬ ਸੁਖ ਹਰ ਨਾਮ ਵਡਾਈ। ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰ ਪ੍ਰਸਾਦ ਨਾਨਕ ਮਤ ਪਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।